मामला मुख्यमंत्री पंजाब ने ट्वीट करके अरविंद केजरीवाल उन्होंने स्टैंड साफ करने को कहा। अमन अरोड़ा ने ट्वीट करके दिता जवाब, कहा आम आदमी पार्टी नहीं कर दी हिंसा का समर्थन। श्री फतेहगढ़ साहब के मोदी सरकार के खिलाफ पंजाब कांग्रेस के प्रधान सुनील कुमार जाखड़ वालों मुजाहरा। अकाली भाजपा के 10 साल के कार्यकाल से चुके सवाल, कहा अकाली भाजपा ने पंजाब नूं कीता करजई, मुख्यमंत्री की कर्जा मुआफी स्कीम की कीती शलाघा। स्थानक कांग्रेसी विधायक के लोगों के विरोध के बावजूद जलंधर के गैर कानूनी कलोनिया से चलिया पीला पंजा। नगर निगम के अधिकारियों ने बस स्टैंड के नेड़े कई दुकानों की कीती भनतोड़। स्थानक सरकारों बारे मंत्री नवजोत सिंह सिद्धू ने दिए सन निर्देश। नमस्कार, सत श्री अकाल, तुसी वेख रहे हो इंडिया न्यूज़ पंजाब। ते आज पंजाब दे विच पंजाब दा पॉइंट की है, यानी पंजाब पॉइंट। आज तो असी पंजाब पॉइंट शुरू करन जा रहे हैं। ते पंजाब पॉइंट यानी पंजाब दा मुद्दा, ते पंजाब दा हर वो मसला असी पंजाब पॉइंट दे विच विचारांगे, तुहाडे सामने रखांगे, ते उस दे विच सच्चाई की है वो जानने की कोशिश करांगे। पंजाब च रेफरेंडम 2020 ते सियासत पकदी जा रही है। विरोधी धिर दे आगू सुखपाल खैरा दे बयान ते मुख्यमंत्री कैप्टन अमरिंदर सिंह ने सख्त नोटिस लिया है। मुख्यमंत्री ने ट्वीट करके आप सुप्रीमो अरविंद केजरीवाल नूं मामले च दखल देण लई कहा है। रेफरेंडम 2020 ते मुख्यमंत्री ने केजरीवाल नूं भी अपना स्टैंड स्पष्ट करन लई कहा है। पंजाब च रेफरेंडम 2020 ते सियासत भखदी जा रही है। विरोधी धिर दे आगू सुखपाल सिंह खैरा ने रेफरेंडम 2020 दे समर्थन संबंधी बयान दिता सी, जिस दे मुख्यमंत्री कैप्टन अमरिंदर सिंह ने ट्वीट करके निखेधी की है। मुख्यमंत्री कैप्टन अमरिंदर सिंह ने इस मामले दे विच आम आदमी पार्टी दे सुप्रीमो अरविंद केजरीवाल नूं भी दखल देने की अपील की है। मुख्यमंत्री ने ट्वीट दे विच खास तौर पर केजरीवाल नूं संबोधन करदिआं कहा कि वह विरोधी धिर दे नेता वल्लों पंजाब ते अखंड भारत नूं खेरू खेरू करन वाले रेफरेंडम 2020 की सख्त निंदा करदे ने। मुख्यमंत्री ने रेफरेंडम संबंधी एक तस्वीर सांझी करदिआं इस दे टीचिआं बारे जानन लई कहा है। मुख्यमंत्री तो इलावा कांग्रेसी आगू सुखपाल सिंह खैरा वल्लों रेफरेंडम 2020 के समर्थन संबंधी दिते बयान ते भी उन्हां ने सवाल चुके ने। कहीं ना कहीं फेवर कर रहे रेफरेंडम 2020 जो सेपरेटिस्ट है उनको कहीं ना फेवर करते दिखाई दे रहे हैं, आप किस तरह से देखते हैं? कड़े से कड़े शब्दों में कांग्रेस पार्टी इसकी निंदा करती है। ना ही सिर्फ निंदा करते हैं बल्कि हम इसके लिए कानूनी तौर पे हर संभव प्रयास करेंगे कि श्री सुखपाल खैरा जी जो संवैधानिक पद के ऊपर बने हुए हैं ना सिर्फ उससे उतारे जाएँ बल्कि बतौर MLA जो उन्होंने ओथ ली थी भारत के संविधान को लेकर जो शपथ ली थी उसके भी वायलेशन में है। देश को विघटित करने के लिए इस किस्म का जो भी बयान है बहुत ही साजिशपूर्वक और बहुत ही खतरनाक बयान है, तो हम चाहेंगे कि लीगली इसको एग्जामिन किया जाए और बनती हुई कार्रवाई करके इनको अपने MLA के पद से भी उतारा जाए। और इसके साथ ही मैं ये भी चाहूँगा कि श्री अरविंद केजरीवाल जी भी अपनी स्थिति स्पष्ट करें कि
क्या ये श्री सुखपाल खैरा जो उनके लीडर ऑफ अपोजिशन है पंजाब में, उनका निजी बयान है या आम आदमी पार्टी इसका सपोर्ट करती है? उधर आम आदमी पार्टी खैरा के इस बयान को बहुत हल्के च ले रही है। आम आदमी पार्टी पंजाब के मीत प्रधान अमन अरोड़ा ने खैरा के रेफरेंडम संबंधी दिते बयान को निजी विचार दसिया है। अरोड़ा ने ट्वीट करके स्पष्ट किया है कि यह पार्टी की विचारधारा नहीं है। देखो, सुखपाल सिंह खैरा ने जो रेफरेंडम 2020 की सपोर्ट की है, मैं समझता कि वो उन्हों का आपका विचार हो सकता है। साड़ी पार्टी के वो बड़े सत्कारयोग लीडर ने, लीडर ऑफ ऑपोजिशन ने, पर यह विचार है जिहड़ा, यह आम आदमी पार्टी का विचार नहीं है। आम आदमी पार्टी हिंदुस्तान के संविधान के विच, हिंदुस्तान के संविधान मजबूत करन, पंजाब पंजाबीयत और पंजाबियों की रक्षा करन दे लई, देश की रक्षा करन दे लई बनी। और मैं समझदा कि पंजाब पंजाबीयत और पंजाबियों के सीने के उपर, चाहे जिहड़ा 35,000 विदोशा पंजाब दे विच उस काले दौर दे विच मारिया गया, चाहे उन्हां दी गल कर लईए, चाहे दरबार साहब दे उपर अटैक दी गल कर लईए, चाहे दिल्ली दे विच जो नशल कुशी हुई है साढ़े पंजाबी भरावां दी, सिख भरावां दी, उन्हां दी गल कर लईए, ते चाहे जे कोई विदोशा गलत एनकाउंटर दे विच पुलिस वल्लों मारिया गया, आम आदमी पार्टी हर तरह के ब्लड शेड की, हर तरह की वायलेंस की, हर तरह के खून खराबे की निखेधी करती है। और आप दे विचार होंगे। इस तो पहला अकाली दल ने भी सुखपाल सिंह खैरा के बयान से काफ़ी एतराज जाहिर किया। कई आम आदमी पार्टी के आगू खैरा के इस बयान का समर्थन भी कर रहे हैं। खैरा के बयान तो रेफरेंडम 2020 से सियासत गरमाने लगी है। दरअसल शुक्रवार को विरोधी धिर के आगू सुखपाल सिंह खैरा ने मीडिया के मुखातब होंदया कहा कि वह रेफरेंडम 2020 का समर्थन करते हैं। नाल ही उन्होंने इस नूं संताप हंडा चुके सिखां दे लई हक मंगण दा जरिया दस्या सी। रेफरेंडम 2020 दी इह मुहिम अमरीका आधारित सिक्स फॉर जस्टिस नां दी संस्था वल्लों चलाई जा रही है। पंजाब च कई बार इस संबंधी लगाए गए पोस्टरां ते भी सियासत गरमाई सी, अते हुण विरोधी धिर दे आगू सुखपाल सिंह खैरा दे रेफरेंडम 2020 दे समर्थन दे दित्ते बयान ते मुड़ तों सियासत पक्की हुई है। इस मामले नूं मुख्यमंत्री भी गंभीरता दे नाल लै रहे ने। मुख्यमंत्री आम आदमी पार्टी के सुप्रीमो केजरीवाल नू अपना स्टैंड स्पष्ट करने के लिए क्या है। ब्यूरो रिपोर्ट, इंडिया न्यूज़ पंजाब। सो रेफरेंडम 2020 की है? सवाल खड़ा होता है रेफरेंडम 2020 ते सियासी दलां दा की रुख है, की रेफरेंडम 2020 ते विरोधी धिर दे आगू दा जो ये बयान है वह निजी है? विरोधी धिर दे आगू दे बयान ते मुख्यमंत्री पंजाब दे कैप्टन अमरिंदर सिंह दे सवालां दे की मायने ने? सो ये सवाल खड़े होंदे ने ते ये सवालां दे जवाब जड़े ने वो लाजमी बन जांदे ने, क्योंकि पंजाब ने जड़ा औखा दौर, जड़ा काला दौर जड़ा है लंघाया है, हंडाया है, तो उस तो बाद हुण ये मंग जड़ी है फिर क्यों खड़ी होने लगी है? सवाल तुहाडी स्क्रीन ते आ रहे ने। विरोधी धिर दे आगू दे बयान ते मुख्यमंत्री दे सवालां दे की मायने ने? उन्होंने भी सवाल चुके ने। रेफरेंडम 2020 ते सियासी दलां दा की रुख है? सियासी दल दे आगू सुखपाल खैरा दे इस बयान दा की मायना है? कि रेफरेंडम 2020 ते विरोधी धिर दे आगू दे कोई होर मायने भी ने? ते ये तीन सवाल ने खास तौर ते जिहड़े खड़े हो रहे ने, बुनियादी सवाल ने, जिन्हां दे उपर अज असी चर्चा करांगे पंजाब पॉइंट दे विच। पंजाब पॉइंट तुहाडा खुद दा शो जिथे तुसीं पंजाब दी सारी समस्यावां, हर वो मुद्दा तुसीं विचार सकदे हो। असीं तुहाडे लई इत्थे बैठे हैं, तुहाडे हर मुद्दे नूं असीं इत्थे विचारांगे ते जाणन की कोशिश करांगे ते उसकी सच्चाई तक, उसकी तह तक जाण की कोशिश करांगे। पंजाब पॉइंट के सवाल तुहाडी स्क्रीन पर चल रहे हैं। पंजाब पॉइंट के विच रेफरेंडम 2020 का मुद्दा अज असीं चुकिया कि 2020 जिहड़ा रेफरेंडम है आखिर इसके मायने की है, सुखपाल खैरा नूं आखिर इस बयान नूं देण की की लोड़ पई, तो यह जिहड़ा बयान है कि उन्हां दा निजी बयान है, तो की उन्हां दी पार्टी उन्हां तों किनारा कर रही है, इसके मायने की ने? पंजाब के मुख्यमंत्री कैप्टन अमरिंदर सिंह ने इस सवाल के उपर कई सवाल चुके ने, उन्होंने बयान के उपर सवाल चुके ने, ते आम आदमी पार्टी के सुप्रीमो अरविंद केजरीवाल नू भी उन्होंने लिखा है। तो सवाल तुसी देख ले, क्योंकि मुद्दा अज का यही है कि रेफरेंडम 2020 के की मायने ने, इस दे उपर असी चर्चा करांगे। तो साढ़े नाल चर्चा दे विच खास पैनलिस्ट होणगे ताकि असी विचार चर्चा कर सकीए। तीन सवाल खास तौर पर बुनियादी जड़े खड़े होंदे ने कि रेफरेंडम 2020 ते विरोधी धिर दे आगू दा बयान निजी है, विरोधी धिर दे आगू दे बयान ते मुख्यमंत्री दे सवालां दे की मायने ने?
ਸੋ ਤੁਸੀਂ ਤਿੰਨੋਂ ਸਵਾਲ ਦੇਖੇ, ਖਾਸ ਤੌਰ 'ਤੇ ਰੈਫਰੈਂਡਮ 2020 ਦੇ ਕੀ ਮਾਇਨੇ ਨੇ, ਸੁਖਪਾਲ ਖਹਿਰਾ ਨੇ ਅਜਿਹਾ ਬਿਆਨ ਕਿਉਂ ਦਿੱਤਾ, ਇਹ ਸਵਾਲ ਖੜ੍ਹਾ ਹੁੰਦਾ, ਅਤੇ ਰੈਫਰੈਂਡਮ 2020 ਦੀ ਅੱਜ ਦੇ ਦੌਰ ਦੇ ਵਿੱਚ ਖਾਸ ਤੌਰ 'ਤੇ ਅੱਜ ਦੇ ਪੰਜਾਬ 'ਚ ਕੀ ਲੋੜ ਹੈ, ਕੀ ਮਾਇਨੇ ਨੇ, ਇਸ ਦੇ ਉੱਪਰ ਅਸੀਂ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਖਾਸ ਪੈਨਲ ਦੇ ਵਿੱਚ ਸਾਡੇ ਨਾਲ ਖਾਸ ਗੈਸਟ ਮੌਜੂਦ ਹੋਣਗੇ, ਉਹਨਾਂ ਦਾ ਪਰਿਚੇ ਤੁਹਾਡੇ ਨਾਲ ਮੈਂ ਕਰਵਾ ਦਿੰਦਾ। ਸੁਰਜੀਤ ਸਿੰਘ ਸਵੈਚ ਕਾਂਗਰਸ ਤੋਂ, ਜਸਤੇਜ ਸਿੰਘ ਆਮ ਆਦਮੀ ਪਾਰਟੀ ਤੋਂ, ਅਤੇ ਐਚ ਐਸ ਬੈਂਸ ਸ਼੍ਰੋਮਣੀ ਅਕਾਲੀ ਦਲ ਤੋਂ, ਅਤੇ ਸਤਿੰਦਰ ਸਿੰਘ ਬੈਂਸ ਸੀਨੀਅਰ ਪੱਤਰਕਾਰ ਸਾਡੇ ਨਾਲ ਜੁੜਨਗੇ। ਚਾਰੋਂ ਪੈਨਲਿਸਟ ਸਾਡੇ ਨਾਲ ਚੰਡੀਗੜ੍ਹ ਸਟੂਡੀਓ ਦੇ ਜੁੜਨਗੇ, ਅਤੇ ਅਸੀਂ ਵਿਚਾਰ ਚਰਚਾ ਕਰਾਂਗੇ, ਖਾਸ ਤੌਰ 'ਤੇ ਕਿ ਰੈਫਰੈਂਡਮ 2020 ਦੇ ਉੱਪਰ ਜਿਹੜਾ ਬਿਆਨ ਦਿੱਤਾ ਹੈ ਸੁਖਪਾਲ ਸਿੰਘ ਖਹਿਰਾ ਨੇ, ਉਸਦੇ ਕੀ ਮਾਇਨੇ ਨੇ, ਅਤੇ ਇਸ ਨੂੰ ਕਿੰਨਾ ਮਾਇਨਿਆਂ ਦੇ ਵਿੱਚ ਅਸੀਂ ਲਈਏ, ਕੀ ਸਮਝੀਏ ਕਿ ਰੈਫਰੈਂਡਮ 2020 ਇਹ ਹੈ ਕੀ ਹੈ, ਬਾਰ ਬਾਰ ਨਿਕਲ ਕੇ ਕਿਉਂ ਸਾਹਮਣੇ ਆ ਜਾਂਦਾ ਹੈ। ਹਾਲਾਂਕਿ ਵਿਦੇਸ਼ੀ ਧਰਤੀ ਤੋਂ ਇਸ ਦੀ ਇੱਕ ਮੁਹਿੰਮ ਜ਼ਰੂਰ ਚਲਾਈ ਜਾ ਰਹੀ ਹੈ, ਪਰ ਪੰਜਾਬ ਦੇ ਵਿੱਚ ਇਸਦੇ ਮਾਇਨੇ ਕੀ ਨੇ, ਅਤੇ ਵਿਰੋਧੀ ਧਿਰ ਦੇ ਆਗੂ ਵੱਲੋਂ ਇਹ ਬਿਆਨ ਕਿਉਂ ਦਿੱਤਾ ਗਿਆ, ਅਤੇ ਕਿਹੜੇ ਵੇਲੇ ਦਿੱਤਾ ਗਿਆ, ਉਸਦੇ ਮਾਇਨੇ ਕੀ ਨੇ, ਖਾਸ ਤੌਰ 'ਤੇ ਅੱਜ ਇਸ ਪੂਰੀ ਚਰਚਾ ਦੇ ਵਿੱਚ ਸਾਡੇ ਨਾਲ ਚੰਡੀਗੜ੍ਹ ਤੋਂ ਸਾਡੇ ਖਾਸ ਮਹਿਮਾਨ ਜੁੜਨਗੇ, ਅਸੀਂ ਉਹਨਾਂ ਨਾਲ ਵਿਚਾਰ ਚਰਚਾ ਕਰਾਂਗੇ। ਪੰਜਾਬ ਪੁਆਇੰਟ ਦੇ ਵਿੱਚ ਸਾਰੇ ਮਹਿਮਾਨਾਂ ਦਾ ਸਵਾਗਤ ਹੈ ਜੀ, ਅਤੇ ਖਾਸ ਤੌਰ 'ਤੇ ਸਭ ਨੂੰ ਅਸੀਂ ਇਹ ਕਹਾਂਗੇ ਕਿ ਰੈਫਰੈਂਡਮ 2020 ਜਿਹੜਾ ਅੱਜ ਇਹ ਮੁੱਦਾ ਬਣ ਚੁੱਕਾ ਹੈ, ਇਸ ਦੇ ਉੱਪਰ ਉਹਨਾਂ ਦੇ ਕੀ ਵਿਚਾਰ ਨੇ ਉਹ ਦੱਸਣਗੇ, ਰੈਫਰੈਂਡਮ 2020 'ਤੇ ਸਿਆਸੀ ਦਲਾਂ ਦਾ ਕੀ ਰੁੱਖ ਹੈ, ਸਾਰੇ ਸਿਆਸੀ ਦਲ ਪੰਜਾਬ ਦੇ ਜਿਹੜੇ ਨੇ ਉਹ ਕੀ ਸੋਚਦੇ ਨੇ ਕਿ ਰੈਫਰੈਂਡਮ 2020 ਆਖਿਰ ਕੀ ਹੈ ਅਤੇ ਕਿਉਂ ਹੈ, ਕਿਉਂਕਿ ਇਸ ਦੀ ਕੋਈ ਲੋੜ ਨਹੀਂ ਹੈ, ਭਾਰਤ ਆਜ਼ਾਦ ਮੁਲਕ ਹੈ, ਇਸ ਦੇ ਵਿੱਚ ਰੈਫਰੈਂਡਮ ਕਰਾਉਣ ਦੀ ਕੀ ਲੋੜ ਪਈ, ਗੱਲ ਇਹ ਸਾਹਮਣੇ ਆਉਂਦੀ ਹੈ। ਅਤੇ ਸਾਡੇ ਨਾਲ ਜਿਹੜਾ ਵਿਸ਼ੇਸ਼ ਪੈਨਲ ਹੈ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲੇ ਐਚ ਐਸ ਬੈਂਸ ਸਾਡੇ ਨਾਲ ਜੁੜੇ ਹੋਏ ਨੇ, ਬੈਂਸ ਸਾਹਿਬ ਸ਼੍ਰੋਮਣੀ ਅਕਾਲੀ ਦਲ ਤੋਂ। ਬੈਂਸ ਸਾਹਿਬ, ਸੁਖਪਾਲ ਖਹਿਰਾ ਕਹਿੰਦੇ ਨੇ ਕਿ ਰੈਫਰੈਂਡਮ 2020 ਨੂੰ ਉਹਨਾਂ ਦੀ ਹਿਮਾਇਤ ਹੈ, ਕੀ ਕਹੋਗੇ, ਪਹਿਲਾ ਰਿਐਕਸ਼ਨ ਤੁਹਾਡਾ? ਕਿ ਖਹਿਰਾ ਸਾਹਿਬ ਦੀ ਜਿਹੜੀ ਬੈਕਗਰਾਉਂਡ ਹੈ ਉਹਨੂੰ ਆਪਾਂ ਨੂੰ ਮੱਦੇਨਜ਼ਰ ਰੱਖਣਾ ਪਏਗਾ। ਖਹਿਰਾ ਸਾਹਿਬ ਦੇ ਜਿਹੜੇ ਬਜ਼ੁਰਗ ਸਨ, ਉਹਨਾਂ ਦੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ, ਉਹ ਕਿਸੇ ਸਮੇਂ ਜਿਹੜੀ ਉਸ ਵੇਲੇ ਅਕਾਲੀ ਸਰਕਾਰ ਸੀ ਉਹਦੇ ਵਿੱਚ ਐਜੂਕੇਸ਼ਨ ਮਿਨਿਸਟਰ ਹੋਇਆ ਕਰਦੇ ਸੀ, ਲੇਕਿਨ ਅਕਾਲੀ ਦਲ ਨਾਲ ਉਹਨਾਂ ਦੇ ਮਤਭੇਦ ਇਸ ਗੱਲ 'ਤੇ ਖੜ੍ਹੇ ਹੋ ਗਏ ਸੀ ਕਿ ਅਕਾਲੀ ਦਲ ਖਾਲਿਸਤਾਨ ਦੀ ਮੰਗ ਨਹੀਂ ਕਰਦਾ ਸੀ, ਔਰ ਸਰਦਾਰ ਸੁਖਜਿੰਦਰ ਸਿੰਘ ਉਹਨਾਂ ਨੇ ਸਿੱਖ ਹੋਮਲੈਂਡ ਦਾ ਨਾਂ ਕਹਿ ਕੇ ਔਰ ਫਿਰ ਬਾਅਦ 'ਚ ਖਾਲਿਸਤਾਨ ਦਾ ਨਾਂ ਲੈ ਕੇ ਇਸ ਤਰ੍ਹਾਂ ਦੀ ਡਿਮਾਂਡ ਰੇਜ਼ ਕੀਤੀ ਸੀ, ਔਰ ਜਿਹਦਾ ਬਹੁਤ ਜ਼ਿਆਦਾ ਕੰਟਰੋਵਰਸੀ ਖੜ੍ਹੀ ਹੋਈ। ਤੋ ਇਹ ਗੱਲ ਅਲੱਗ ਹੈ ਕਿ ਉਹ ਤੋਂ ਬਾਅਦ 'ਚ ਉਹਨਾਂ ਨੇ ਜਿਹੜਾ ਮੇਨ ਸਟ੍ਰੀਮ ਅਕਾਲੀ ਦਲ ਆ ਉਹਦੇ ਵਿੱਚ ਰਿਹਾ, ਖਾਲਿਸਤਾਨ ਦੀ ਮੁੜ ਕੇ ਦੁਬਾਰਾ ਕਦੇ ਗੱਲ ਨਹੀਂ ਹੋਈ। ਲੇਕਿਨ ਮੈਨੂੰ ਲੱਗਦਾ ਕਿ ਸ਼ਾਇਦ ਜੇ ਉਹਨਾਂ ਦਾ ਨਿੱਜੀ ਖਿਆਲ ਹੈ, ਨਿੱਜੀ ਵਿਚਾਰ ਹੈ, ਤਾਂ ਫਿਰ ਮੇ ਬੀ ਆਊਟ ਆਫ ਹਿਜ਼ ਰਿਸਪੈਕਟ ਫੋਰ ਹਿਜ਼ ਫਾਦਰ, ਸ਼ਾਇਦ ਉਹੀ ਗੱਲ ਫਿਰ ਕਰਤੀ ਇਹਨਾਂ ਨੇ, ਬਿਨਾਂ ਸੋਚੇ ਕਿ ਇਹਦਾ ਬਾਕੀ ਦਾ ਛੱਡੋ, ਦੇਸ਼ ਲਈ ਵੀ ਛੱਡੋ, ਦੇਸ਼ ਦੀ ਏਕਤਾ ਅਖੰਡਤਾ ਨੂੰ ਵੀ ਛੱਡੋ, ਸਿੱਖਾਂ ਲਈ ਇਹਦਾ ਕੀ, ਸਿੱਖਾਂ ਉੱਤੇ ਇਹਦਾ ਕੀ ਰਿਐਕਸ਼ਨ ਹੋਏਗਾ, ਔਰ ਪੂਰੇ ਦੁਨੀਆ ਦੇ ਵਿੱਚ ਜਿਹੜਾ ਹੈਗਾ ਉਹਦਾ ਕੀ ਰਿਐਕਸ਼ਨ ਹੋਏਗਾ, ਔਰ ਦੇਸ਼ ਦੇ ਵਿੱਚ ਕੀ ਰਿਐਕਸ਼ਨ ਹੋਏਗਾ। ਇਹ ਭੁੱਲਦੇ ਹੋਏ ਕਿ ਜਦੋਂ ਪਾਕਿਸਤਾਨ ਬਣਿਆ ਉਸ ਵੇਲੇ ਮੌਲਾਨਾ ਅਬੁਲ ਕਲਾਮ ਆਜ਼ਾਦ ਨੇ ਇਹ ਕਿਹਾ ਸੀ ਕਿ ਜਿੰਨਾ ਸਾਹਿਬ ਜਿਹੜੇ ਨੇ ਇਹ ਪਾਕਿਸਤਾਨ ਦੀ ਮੰਗ ਬਿਨਾਂ ਇਸ ਗੱਲ ਨੂੰ ਸੋਚ ਤੋਂ ਕਰ ਰਹੇ ਨੇ ਕਿ ਜਿਹੜੇ ਬਾਕੀ ਮੁਸਲਮਾਨ ਹਿੰਦੁਸਤਾਨ 'ਚ ਰਹਿ ਜਾਣਗੇ ਉਹਨਾਂ ਦਾ ਕੀ ਬਣੇਗਾ। ਇਸ ਤਰ੍ਹਾਂ ਦੀ ਹੀ ਗੱਲ ਜਿਹੜੀ ਇਹ ਕਰ ਰਹੇ ਨੇ ਵੀ ਤੁਸੀਂ ਜਿਸ ਤਰ੍ਹਾਂ ਦੀ ਗੱਲ ਕਰ ਰਹੇ ਹੋ ਉਹਦਾ ਜਿਹੜਾ ਅਸਰ ਆ ਜਿਹੜੇ ਸਿੱਖਸ ਆਊਟਸਾਈਡ ਪੰਜਾਬ ਇੰਡੀਆ ਦੇ ਵਿੱਚ ਰਹਿ ਰਹੇ ਨੇ ਉਹਨਾਂ ਉੱਤੇ ਕੀ ਹੁੰਦਾ, ਔਰ ਈਵਨ ਜਿਹੜੇ ਪੰਜਾਬ ਵਿੱਚ ਰਹਿ ਰਹੇ ਨੇ ਉਹਨਾਂ ਉੱਤੇ ਕੀ ਹੁੰਦਾ, ਔਰ ਕੀ ਇਸ ਤਰ੍ਹਾਂ ਦੀ ਕੋਈ ਪਾਪੂਲਰ ਡਿਮਾਂਡ ਸਿੱਖਸ ਦੇ ਵਿੱਚ ਹੈ? ਬੈਂਸ ਸਾਹਿਬ ਸੁਖਪਾਲ ਸਿੰਘ ਖਹਿਰਾ ਦਾ ਰਿਐਕਸ਼ਨ ਆ ਰਿਹਾ, ਇੱਕ ਵਾਰ ਆਪਾਂ ਸੁਣ ਲੈ ਲੈਂਦੇ, ਉਸ ਤੋਂ ਬਾਅਦ ਜਿਹੜੀ ਆਪਾਂ ਵਿਚਾਰ ਚਰਚਾ ਇਸ ਦੇ ਉੱਪਰ ਹੋਰ ਵਧਾਵਾਂਗੇ। ਪੀਸਫੁਲੀ ਕੀਆ ਅੰਦਰ ਗਏ, ਲੇਕਿਨ ਉਨਕੇ ਖਿਲਾਫ ਪਰਚਾ ਦਰਜ ਕਰ ਦਿਆ ਕਿ ਆਪ ਸਰਕਾਰੀ ਕਾਮ ਮੇਂ ਵਿਘਨ ਡਾਲ ਰਹੇ ਹੈ ਔਰ ਆਪ ਸਰਕਾਰੀ ਪ੍ਰੋਪਰਟੀ ਮੇਂ ਟ੍ਰੈਸ ਪਾਸ ਕਰ ਰਹੇ ਹੈ। ਲੇਕਿਨ ਕਾਂਗਰਸ ਕਾ ਜਬ MLA ਵਹੀ ਜਲੰਧਰ ਮੇਂ ਸਰਕਾਰੀ ਕ੍ਰੇਨ ਕੇ ਉੱਪਰ ਚੜ੍ਹ ਕੇ ਕਾਮ ਬੰਦ ਕਰਵਾ ਦਿੱਤਾ ਹੈ ਤੋ ਉਸਕੇ ਖਿਲਾਫ ਕੋਈ FIR? ਬੈਂਸ ਸਾਹਿਬ ਤਕਰੀਬਨ ਉਹਨਾਂ ਦਾ ਇਹੀ ਕਹਿਣਾ ਕਿ ਉਹ ਹਿਮਾਇਤ ਕਰਦੇ ਨੇ ਅਤੇ ਲੋਕਾਂ ਨੂੰ ਜਿਹਨਾਂ ਨੂੰ ਨਿਆਂ ਨਹੀਂ ਮਿਲਿਆ ਅਤੇ ਉਹ ਉਹਨਾਂ ਦੇ ਨਾਲ ਨੇ। ਹਾਲਾਂਕਿ ਸਵੈਦ ਸਾਹਿਬ ਸਾਡੇ ਨਾਲ ਜੁੜੇ ਨੇ, ਸਵੈਦ ਸਾਹਿਬ ਕਾਂਗਰਸ ਤੋਂ, ਤੁਸੀਂ ਉਹ ਤੁਹਾਡਾ ਕੀ ਪਹਿਲਾ ਰਿਐਕਸ਼ਨ ਹੈ ਜਿਸ ਤਰੀਕੇ ਨਾਲ ਬੈਂਸ ਸਾਹਿਬ ਨੇ ਵੀ ਕਿਹਾ, ਕਿਤੇ ਨਾ ਕਿਤੇ ਉਹਨਾਂ ਦੇ ਫਾਦਰ ਨੇ ਵੀ ਇਹ ਗੱਲ ਚੁੱਕੀ ਸੀ ਅਤੇ ਸੁਖਪਾਲ ਖਹਿਰਾ ਦਾ ਜਿਹੜਾ ਪਾਸਟ ਹੈ, ਉਹਨਾਂ ਜਿਹੜੀ ਹਿਸਟਰੀ ਹੈ, ਕਿਤੇ ਨਾ ਕਿਤੇ ਉਸ ਨੂੰ ਦਰਸਾਉਂਦੀ ਹੈ, ਕੀ ਕਹੋਗੇ? ਦੇਖੋ, ਪਾਸਟ ਬਾਰੇ ਤਾਂ ਜੋ ਬੈਂਸ ਸਾਹਿਬ ਨੇ ਕਿਹਾ ਮੈਂ ਉਹਦੇ ਜ਼ਿਆਦਾ ਜਾਣ ਦੀ ਲੋੜ ਨਹੀਂ ਸਮਝਦਾ। ਮੈਂ ਅੱਜ ਦੇ ਸੰਦਰਭ ਦੇ ਵਿੱਚ ਜੋ ਗੱਲ ਹੈਗੀ ਹੈ ਕਿ ਇਹ ਬਹੁਤ ਹੀ ਖਤਰਨਾਕ, ਡੇਂਜਰਸ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਹੈ
क्योंकि जिहड़ा रेफरेंडम 2020 है उहदे ते साफ साफ लिखिया है उन्होंने कि रेफरेंडम टू 2020 फॉर खालिस्तान उन्हां दी डिमांड नूं सपोर्ट करना जो सिक्स फॉर जस्टिस कर रहे ने उन्होंने मैंबरस कर रहे ने कारकुन कर रहे ने बाहर बैठे उन्हां दी मंग नूं सपोर्ट करना उन्हां दे नाल खड़ना सीधा सीधा ये जिहड़ा हैगा वह खालिस्तान की सपोर्ट करना हैगा। सो खैरा साहब बीइंग लीडर ऑफ द अपोजिशन विरोधी पार्टी के धिर के नेता ने वो संविधान के मुताबिक उन्होंने जी पोजिशन हैगी है बहुत रिस्पोंसीबल पोजिशन हैगी है जिम्मेवारी वाली पोजिशन हैगी है। संविधान के सब तो पहली गल यह आ कि जी कंट्री की इंडिया की यूनिटी तो इंटैग्रिटी असी जी है बाहर रखनी है यदि सहु खाधी जाती है हिमायत दी है रेफरेंडम 2020 नूं आखिर की लोड पैगी तुहानूं कि रेफरेंडम 2020 नूं तुहानूं हिमायत करनी पै गई। पहले तां दसो कि हिमायत दित्ती कहिंदे आ जी किथे देख ली तुसीं समझायो जरा मैनूं एक मिनट। एक ट्रिब्यून अखबार दे विच खबर छापी आ ਜਿਹਦਾ ਕਿ ਕਿਸੇ ਹੋਰ ਅਖਬਾਰ ਨੇ ਨਹੀਂ ਛਾਪੀ। ਟ੍ਰਿਬਿਊਨ ਦਾ ਪੱਤਰਕਾਰ ਜਦੋਂ ਵਿਧਾਨ ਸਭਾ ਚੋਂ ਮੈਂ ਬਾਹਰ ਨਿਕਲਿਆ ਮੇਰੇ ਨਾਲ 10 ਕੈਮਰਿਆਂ ਵਾਲੇ ਖੜੇ ਨੇ ਉਹਨਾਂ ਦੇ ਸਾਹਮਣੇ ਸਾਰੀ ਗੱਲ ਹੋਈ ਆ। ਮੈਂ ਕੈਟਾਗੋਰਿਕਲੀ ਕਹਿਤਾ ਕਿ ਕੋਈ ਸਪੋਰਟ ਨਹੀਂ ਪਰ ਇਹ ਮੈਂ ਕਿਹਾ ਕਿ ਜੋ ਸਿੱਖਾਂ ਅਤੇ ਪੰਜਾਬੀਆਂ ਦਾ ਵਿਤਕਰਾ ਹੋਇਆ ਪਿਛਲੇ 70 ਸਾਲ ਤੋਂ ਕਿਤੇ ਨਾ ਕਿਤੇ ਇਹ ਜਿਹੜੀ ਮੰਗ ਉੱਠ ਰਹੀ ਆ ਦੁਨੀਆ ਭਰ ਦੇ ਵਿੱਚ ਗਵਰਨਮੈਂਟ ਆਫ ਇੰਡੀਆ ਨੂੰ ਇਹਦੇ 'ਤੇ ਧਿਆਨ ਕਰਕੇ ਅਤੇ ਇਹਦੇ ਕਰੈਕਟਿਵ ਮੈਜਰਸ ਲੈਣੇ ਚਾਹੀਦੇ। ਔਰ ਇਹ ਟੋਟਲ ਮਨ ਘੜਤ ਪ੍ਰੋਪੇਗੈਂਡਾ ਕੀਤਾ ਜਾ ਰਿਹਾ ਅਕਾਲੀਆਂ ਤੇ ਕਾਂਗਰਸ ਤੋਂ ਮੈਨੂੰ ਕੋਈ ਦੁੱਖ ਨਹੀਂ ਗਾ। ਜੋ ਕਹਿਣਾ ਚਾਹੁੰਦੇ ਨੇ ਜੋ ਤੁਹਾਡੇ ਸ਼ੋਅ ਤੇ ਬੈਠੇ ਨੇ ਜੀ ਸੱਦ ਕੇ ਕਹਿਣ। ਔਰ ਕੈਪਟਨ ਸਾਹਿਬ ਨੇ ਵੀ ਕੋਈ ਇੱਕ ਤਸਦੀਕ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਮੈਂ ਕੀ ਬੋਲਿਆ। ਆਫਟਰ ਆਲ ਏਡੇ ਰਿਸਪੋਂਸੀਬਲ ਜ਼ਿੰਮੇਵਾਰ ਵਿਅਕਤੀ ਨੇ ਉਹਨਾਂ ਨੇ ਵੀ ਚੁੱਕ ਕੇ ਟਵੀਟ ਕਰਤਾ। ਚਲੋ ਉਹਨਾਂ ਨੂੰ ਵੀ ਮੈਂ ਛੱਡ ਦਿੰਦਾ। ਜ਼ਿਆਦਾ ਦੁੱਖ ਮੈਨੂੰ ਆਪਣੀ ਪਾਰਟੀ ਦੇ ਡਾਕਟਰ ਬਲਵੀਰ ਉਹਨੇ ਟਵੀਟ ਕੀਤਾ ਉਹਦਾ ਫਰਜ਼ ਬਣਦਾ ਸੀ ਮੇਰੇ ਨਾਲ ਗੱਲ ਕਰਦੇ ਕਿ ਹਾਂ ਜੀ ਤੁਸੀਂ ਕੋਈ ਇੱਦਾਂ ਦੀ ਹਮਾਇਤ ਕੀਤੀ ਕੋਈ ਸਪੋਰਟ ਦਿੱਤੀ ਹੈ। ਔਰ ਦੂਜਾ ਇੱਕ ਹੋਰ ਸਾਡੇ MLA ਨੇ ਸੋਸ਼ਲ ਮੀਡੀਆ ਤੇ ਦੇਖਿਆ ਨਹੀਂ ਚਾਖਿਆ ਨਹੀਂ ਟਵੀਟ ਕਰਕੇ ਸੋਸ਼ਲ ਮੀਡੀਆ ਤੇ ਚਲੇ ਗਏ ਨੇ ਮੇਰੇ ਨਾਲ ਗੱਲ ਹੀ ਨਹੀਂ ਕਿਸੇ ਨੇ ਕੀਤੀ। ਔਰ ਜਿੱਥੋਂ ਤੱਕ ਰਹਿ ਗਈ ਗੱਲ ਇਸ ਦੀ ਕਲੈਰੀਫਿਕੇਸ਼ਨ ਦੀ ਹੁਣ ਟ੍ਰਿਬਿਊਨ ਤਾਂ ਕੱਲ੍ਹ ਹੀ ਛਪੂਗੀ ਨਾ ਸਵੇਰੇ ਤੇ ਕਲੈਰੀਫਿਕੇਸ਼ਨ ਮੇਰੀ ਜਾ ਚੁੱਕੀ ਹੈ ਇਹ ਸਾਰਾ ਮਨ ਘੜਤ ਕੰਕੋਕਟਡ ਫੇਕ ਫ੍ਰਿਵਲਸ ਇਹ ਨਿਊਜ਼ ਹੈ। ਖਹਿਰਾ ਸਾਹਿਬ ਵੀ ਹਰਡ ਵਟ ਯੂ ਸੈਡ ਤੁਸੀਂ ਕਹਿ ਰਹੇ ਹੋ ਕਿ ਟੋਟਲੀ ਬੋਗਸ ਤੇ ਫ੍ਰਿਵਲਸ ਪ੍ਰੋਪਾਗੈਂਡਾ ਹੈ ਪਰ ਇਸ ਗੱਲ ਜੀ ਤੁਸੀਂ ਕਿਤੇ ਨਾ ਕਿਤੇ ਹੁਣ ਤੁਸੀਂ ਆਪ ਹੀ ਕਿਹਾ ਕਿ ਤੁਸੀਂ ਇਹ ਕਿਹਾ ਕਿ ਫ੍ਰਿਵਲਸ ਹੈ ਪਰ ਲੋਕਾਂ ਨੂੰ ਨਿਆਂ ਮਿਲਣਾ ਚਾਹੀਦਾ ਤੇ ਹੁਣ ਉਹ ਨਿਆਂ ਹੈ ਉਹਨੂੰ ਕਿਸ ਪਰਸਪੈਕਟਿਵ ਨਾਲ ਦੇਖਿਆ ਜਾਵੇ। ਨਹੀਂ ਨਿਆਂ ਕਿਉਂ ਨਹੀਂ ਮਿਲਣਾ ਚਾਹੀਦਾ ਜੀ ਜੋ ਦੇਖੋ ਮੈਂ ਪਰਸਪੈਕਟਿਵ ਪੁੱਛਿਆ ਉਸ ਦਾ ਮੈਂ ਪਰਸਪੈਕਟਿਵ ਪੁੱਛ ਰਿਹਾ ਖਹਿਰਾ ਸਾਹਿਬ ਕਿਸ ਪਰਸਪੈਕਟਿਵ ਚ ਕਹਿ ਰਹੇ ਹੋ ਕਿ ਇੰਡੀਅਨ ਏਜੰਸੀਜ਼ ਜਿਹੜੀ ਨੇ ਉਹ ਨਿਆਂ ਦੇਣ ਸਕਸ਼ਮ ਨਹੀਂ ਹੈ ਇਸੇ ਕਰਕੇ ਰੈਫਰੈਂਡਮ ਹੋਣਾ ਚਾਹੀਦਾ ਇਹ ਪੁੱਛ ਰਿਹਾ ਮੈਂ। ਮੈਂ ਤਾਂ ਰੈਫਰੈਂਡਮ ਦੀ ਗੱਲ ਹੀ ਨਹੀਂ ਕੀਤੀ ਜੀ ਪਹਿਲਾਂ ਤਾਂ ਤੁਸੀਂ ਇਹ ਅਗੇਨ ਪਲੀਜ਼ ਟ੍ਰਾਈ ਟੂ ਅੰਡਰਸਟੈਂਡ ਇਹ ਰੈਫਰੈਂਡਮ ਦੀ ਡਿਮਾਂਡ ਕਿਉਂ ਉੱਠੀ ਆ ਕਿਉਂਕਿ ਜਦੋਂ ਦਾ ਇਹ ਦੇਸ਼ ਆਜ਼ਾਦ ਹੋਇਆ ਜੋ ਕੁਛ ਪੰਜਾਬੀਆਂ ਤੇ ਸਿੱਖਾਂ ਨੇ ਕੁਰਬਾਨੀਆਂ ਦਿੱਤੀਆਂ ਫਾਂਸੀਆਂ ਦਿੱਤੀਆਂ ਉਹਨਾਂ ਦਾ ਯੋਗਦਾਨ ਸੀ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਿੱਚ ਤੇ ਪਹਿਲਾਂ ਪੰਜਾਬ ਦੀ ਪਹਿਲਾ ਵਿਤਕਰਾ ਹੋਇਆ ਜਦੋਂ ਪੰਜਾਬੀ ਸੂਬਾ ਬਣਾਇਆ ਗਿਆ ਉਹ ਲੰਗੜਾ ਪੰਜਾਬੀ ਸੂਬਾ ਬਣਾਇਆ ਗਿਆ ਫਿਰ ਸਾਡੇ ਪੰਜਾਬ ਦੇ ਪਾਣੀ ਖੋਹ ਲਿੱਤੇ ਗਏ ਫਿਰ ਦਰਬਾਰ ਸਾਹਿਬ ਤੇ ਹਮਲਾ ਹੁੰਦਾ ਫਿਰ ਸਿੱਖ ਕਤਲੇਆਮ ਹੁੰਦਾ ਔਰ ਫਿਰ ਉਸ ਤੋਂ ਬਾਅਦ ਇੱਕ ਲੰਬੀ ਦਾਸਤਾਨ ਹੈ ਸਿੱਖਾਂ ਨੂੰ ਬਲੈਕਲਿਸਟ ਕੀਤਾ ਜਾਂਦਾ ਫੌਜ ਦੇ ਵਿੱਚ ਭਰਤੀ ਚੋਂ ਕੱਢਿਆ ਜਾਂਦਾ ਇਹ ਸਾਰੀਆਂ ਗੱਲਾਂ ਇੱਕ ਵਿਤਕਰਾ ਵਾ ਜਿਹਦੇ ਕਰਕੇ ਇਹ ਮੰਗ ਵਿਸ਼ਵ ਵਿੱਚ ਉੱਠ ਰਹੀ ਮੈਂ ਨਹੀਂ ਉਠਾ ਰਿਹਾ। ਖਹਿਰਾ ਸਾਹਿਬ ਇੱਕ ਗੱਲ ਮੈਂ ਜਾਣਨਾ ਚਾਹਾਂਗਾ HS ਬੈਂਸ ਸਰਚਰਨ ਸਿੰਘ ਬੈਂਸ ਸਾਡੇ ਤੋਂ ਅਕਾਲੀ ਦਲ ਤੋਂ ਜੁੜੇ ਹੋਏ ਨੇ ਉਹਨਾਂ ਨੇ ਕਿਹਾ ਕਿ ਇੱਕ ਵੇਲੇ ਤੁਹਾਡੇ ਫਾਦਰ ਸਾਹਿਬ ਨੇ ਵੀ ਇਹ ਡਿਮਾਂਡ ਰੇਜ਼ ਕੀਤੀ ਸੀ ਤੇ ਅੱਜ ਇਹ ਗੱਲ ਤੁਹਾਡੇ ਵੱਲੋਂ ਆਈ ਜੋ ਦੱਸੀ ਜਾ ਰਹੀ ਹੈ ਮੇਰੇ ਫਾਦਰ ਸਾਹਿਬ ਕੀ ਕਹੋਗੇ ਵਟ ਵੁੱਡ ਯੂ ਸੇ ਮੇਰੇ ਫਾਦਰ ਸਾਹਿਬ ਇਸ ਦੁਨੀਆ ਵਿੱਚ ਨਹੀਂ ਗਏ ਜੋ ਕੁਛ ਉਹਨਾਂ ਨੇ ਕੀਤਾ ਕਰਾਇਆ ਦੈਟਸ ਅ ਮੈਟਰ ਆਫ ਰਿਕਾਰਡ ਅੰਡਰਸਟੈਂਡ ਆਈ ਐਮ ਏ ਟੋਟਲੀ ਇੰਡੀਪੈਂਡੈਂਟ ਡਿਫਰੈਂਟ ਪੋਲੀਟੀਕਲ ਲੀਡਰ ਔਰ ਮੈਂ ਤੁਹਾਨੂੰ ਟੈਲੀਵਿਜ਼ਨ ਸ਼ੋਅ ਤੇ ਕਹਿ ਰਿਹਾ ਕਿ ਮੈਂ ਇਸ ਰੈਫਰੈਂਡਮ ਦਾ ਵੋਟਰੀ ਨਹੀਂ ਗਾ ਪਰੰਤੂ ਜੋ ਜ਼ਖਮ ਦਿੱਤੇ ਗਏ ਨੇ ਪੰਜਾਬ ਦੇ ਲੋਕਾਂ ਨੂੰ ਤੇ ਸਿੱਖਾਂ ਨੂੰ ਵਿਸ਼ੇਸ਼ ਤੌਰ ਤੇ ਉਹਦੇ ਤੇ ਮਲਮ ਲਾਉਣ ਦੀ ਗੱਲ ਕਰਨੀ ਚਾਹੀਦੀ ਨਾ ਕਿ ਇਸ ਗੱਲ ਨੂੰ ਬਹੁਤ ਜ਼ਿਆਦਾ ਤਿੱਖੇ ਹਮਲੇ ਕਰਕੇ ਤੇ ਇਹਦੇ ਤੇ ਪਹਿਲੀ ਗੱਲ ਤਾਂ ਮੈਨੂੰ ਦੱਸੋ ਤੁਸੀਂ ਰੈਫਰੈਂਡਮ ਜਿਹੜਾ ਵਾ ਅੱਜ ਰੈਫਰੈਂਡਮ ਦੀ ਤੁਸੀਂ ਗੱਲ ਉਠਾ ਰਹੇ ਇਸ ਦੇਸ਼ ਦੇ ਵਿੱਚ ਜਦੋਂ ਹਿੰਦੂ ਰਾਸ਼ਟਰ ਦੀ ਗੱਲ ਕਰਦਾ ਤੁਸੀਂ ਕਦੀ ਡਿਬੇਟ ਚਲਾਉਂਦੇ ਹੋ ਹਿੰਦੂਤਵਾ ਦੀ ਗੱਲ ਕਹੀ ਜਾਂਦੀ ਆ ਖਹਿਰਾ ਸਾਹਿਬ ਪੰਜਾਬ ਪੁਆਇੰਟ ਦੀ ਗੱਲ ਕਰ ਰਹੇ ਹਾਂ ਆਪਾਂ ਪੰਜਾਬ ਦੀ ਗੱਲ ਕਰ ਰਹੇ ਹਾਂ ਤਾਂ ਜਦੋਂ ਪੰਜਾਬ ਦੀ ਕੋਈ ਗੱਲ ਹੋਏਗੀ ਇਸ਼ੂ ਹੋਏਗਾ ਦੈਨ ਵੀਲ ਰੇਜ਼ ਇਟ ਨਹੀਂ ਓਕੇ ਦੈਨ ਮਾਈ ਐਡਵਾਈਸ ਇਜ਼ ਕਿ ਕਿਸੇ ਦਿਨ ਹਿੰਦੂ ਰਾਸ਼ਟਰ ਤੇ ਹਿੰਦੂਤਵਾ ਦੇ ਵੀ ਬਹਿਸ ਕਰਕੇ ਦੇਖ ਲਓ ਸਿੱਖ ਦੇ ਨਾਲ ਠੀਕ ਹੈ ਬਾਕੀ ਮੈਂ ਜੋ ਗੱਲ ਕਹਿਤੀ ਮੇਰਾ ਕਲੈਰੀਫਿਕੇਸ਼ਨ ਮੀਡੀਆ ਦੇ ਵਿੱਚ ਜਾ ਚੁੱਕਾ ਵਾ ਆਈ ਕੈਟੇਗਰੀਕਲੀ ਡਿਨਾਈ
that I have not supported. If I had to support, main kalle ek pattrakar nu bula ke deni si is news. Kehda sari press conference karda, main changi tarah support karda. Main ekdam da tired te kamzor aadmi nahi ga ji. Khaira sahab, another one point I want to ask. Ek point main puchna chahna hai. Jo gal samne khor aa rahi hai, I just want you to clarify that. ਇੱਕ ਗੱਲ ਮੈਂ ਜਾਣਨਾ ਚਾਹੁੰਦਾ ਕਿ ਤੁਸੀਂ ਥੋੜ੍ਹੇ ਦਿਨ ਤੱਕ ਵਿਦੇਸ਼ ਜਾ ਰਹੇ ਹੋ। ਬਿਲਕੁਲ ਨਹੀਂ ਜਾ ਰਿਹਾ ਜੀ, ਮੇਰਾ ਪਾਸਪੋਰਟ ਹੀ ਨਹੀਂ ਦਿੱਤਾ। ਖੈਰਾ ਸਾਹਿਬ, ਤੁਹਾਡਾ ਪਾਸਪੋਰਟ ਸ਼ਾਇਦ ਰਿਲੀਜ਼ ਹੋ ਗਿਆ, ਤੁਸੀਂ ਵਿਦੇਸ਼ ਜਾ ਰਹੇ ਹੋ। ਤੁਸੀਂ ਕਹਿ ਰਹੇ ਹੋ ਕਿਤਾਬਾਂ 'ਚ, ਮੈਂ ਤਾਂ ਹਲੇ ਜਾ ਨਹੀਂ ਰਿਹਾ ਜੀ, ਆਏ ਪੋਸਟਪੋਨਡ ਇਟ। ਖੈਰਾ ਸਾਹਿਬ, ਇੱਕ ਮਿੰਟ, ਤੁਹਾਨੂੰ ਇੱਕ ਮਿੰਟ ਰੋਕੂੰਗਾ। ਬਿਕਰਮ ਸਿੰਘ ਮਜੀਠੀਆ ਵੀ ਜੁੜ ਗਏ ਨੇ, ਉਹਨਾਂ ਦਾ ਵੀ ਰਿਐਕਸ਼ਨ ਲੈ ਲਾਂਗੇ। ਮਜੀਠੀਆ ਸਾਹਿਬ, ਕੀ ਕਹਿਣਾ ਕਹੋਗੇ ਇਸ ਪੂਰੇ ਮਾਮਲੇ 'ਤੇ? ਖੈਰਾ ਸਾਹਿਬ ਵੀ ਸਾਡੇ ਨਾਲ ਜੁੜੇ ਹੋਏ ਨੇ। ਹਾਂਜੀ, ਦੱਸੋ ਜੀ। ਮਜੀਠੀਆ ਸਾਹਿਬ, ਰੈਫਰੈਂਡਮ 2020, ਖਹਿਰਾ ਸਾਹਿਬ ਸਾਡੇ ਨਾਲ ਜੁੜੇ ਹੋਏ ਨੇ, ਡੂ ਯੂ ਐਗਰੀ ਵਿਦ ਦਿਸ ਫੈਕਟ, ਦੇਰ ਸ਼ੁੱਡ ਬੀ ਅ ਰੈਫਰੈਂਡਮ 2020? ਗੌਰਵ ਜੀ, ਮੈਨੂੰ ਇੱਕ ਗੱਲ ਦੱਸ ਦਿਓ, ਆਪਦੇ ਦਰਸ਼ਕਾਂ ਨੂੰ ਵੀ ਦੱਸ ਦਿਓ, ਖਹਿਰਾ ਸਾਹਿਬ ਵੀ ਸਪਸ਼ਟ ਕਰ ਦੇਣ, ਇਹ ਗਵਰਨਰ ਹਾਊਸ ਤੋਂ ਬਾਹਰ ਨਿਕਲੇ ਤੇ ਇਹਨਾਂ ਨੇ ਕਿਹਾ ਮੈਂ ਰੈਫਰੈਂਡਮ 2020 ਦੇ ਹੱਕ 'ਚ ਹੈ, ਕਿਉਂਕਿ ਆਜ਼ਾਦ ਮੁਲਕਾਂ 'ਚ ਆਜ਼ਾਦ ਲੋਕ ਗੱਲ ਕਰ ਸਕਦੇ ਆ। ਰੈਫਰੈਂਡਮ 2020 ਪੰਨੂ ਜਿਹੜਾ ਹੈ ਉਹਦਾ ਪਹਿਲਾ ਬਿਆਨ ਪੜ ਲਓ ਕਿ ਪੰਜਾਬ ਨੂੰ ਹਿੰਦੁਸਤਾਨ ਤੋਂ ਵੱਖ ਕਰਨਾ, ਪੰਜਾਬ ਨੂੰ ਹਿੰਦੁਸਤਾਨ ਦੀ ਗੁਲਾਮੀ ਚੋਂ ਕੱਢਣਾ, ਤੇ ਕੀ ਇਸ ਰੈਫਰੈਂਡਮ ਨੂੰ ਖਹਿਰਾ ਸਾਹਿਬ ਸਪੋਰਟ ਕਰ ਰਹੇ ਆ? ਕੀ ਇਹ ਐਂਟੀ ਨੈਸ਼ਨਲ ਗੱਲਾਂ ਕਰਨ ਨਹੀਂ ਕਰ ਰਹੇ? ਕੀ ਇਹ ISI ਦਾ ਏਜੰਡਾ ਨਹੀਂ ਹੈ? ਕੀ ਇਹ ਪਾਕਿਸਤਾਨ ਦੇ ਹੱਥਾਂ 'ਚ ਨਹੀਂ ਖੇਡ ਰਹੇ? ਕੀ ਇਹ ਡਿਵਾਈਸਿਵ ਪੋਲਿਟਿਕਸ ਨਹੀਂ ਕਰ ਰਹੇ? ਕੀ ਇਹ ਹਿੰਦੂ ਸਿੱਖ ਏਕਤਾ ਜਿਹੜੀ ਏਡੀ ਬਰਕਰਾਰ ਬੜੀ ਔਖੇ ਹੋ ਕੇ ਜੋ ਔਖੇ ਸਮਿਆਂ ਚੋਂ ਨਿਕਲੀ ਸੀ, ਅੱਜ ਫੇਰ ਉਹੋ ਜਿਹੀਆਂ ਗੱਲਾਂ ਕਰਕੇ? ਰੈਫਰੈਂਡਮ 2020 ਇਜ਼ ਓਨਲੀ ਐਂਡ ਓਨਲੀ ਵਨ ਥਿੰਗ ਕਿ ਪੰਜਾਬ ਨੂੰ ਹਿੰਦੁਸਤਾਨ ਦੀ ਗੁਲਾਮੀ ਚੋਂ ਕੱਢੋ, ਇੰਡੀਅਨ ਰੂਲ ਚੋਂ ਕੱਢੋ। ਤੇ ਮੈਂ ਹੈਰਾਨ ਹਾਂ ਕਿ ਇਹਨੂੰ ਤੋੜ ਮਰੋੜ ਕੇ ਕਹਿ ਰਹੇ, ਮੇਰੇ ਬਿਆਨ ਤੋੜ ਮਰੋੜ ਕੇ ਦਿੱਤੇ ਇਹਨਾਂ ਨੂੰ। ਦੂਜੇ ਦਿਨ ਪ੍ਰੈਸ ਨੇ ਪੁੱਛਿਆ, ਡੂ ਯੂ ਸਟੈਂਡ ਬਾਏ ਵਾਟ ਯੂ ਹੈਵ ਸੈਡ? ਕਹਿੰਦਾ ਜੀ ਮੈਂ ਬਿਲਕੁਲ ਰੈਫਰੈਂਡਮ 2020 ਦੇ ਹੱਕ 'ਚ ਬੋਲਦਾ। ਗੌਰਵ ਜੀ, ਤੁਸੀਂ ਵੀ ਆਫਟਰ ਆਲ ਇਲੈਕਟ੍ਰੋਨਿਕ ਮੀਡੀਆ, ਜਿੱਥੇ ਵੀ ਮੈਂ ਜਾਂਦਾ, ਚਾਹੇ ਗਵਰਨਰ ਹਾਊਸ ਦੇ ਬਾਹਰ ਗਿਆ ਤੇ ਚਾਹੇ ਵਿਧਾਨ ਸਭਾ ਗਿਆ, ਤੁਹਾਡੇ ਕੋਲੋਂ ਕਲਿੱਪ ਹੋਣਾ ਜਿੱਥੇ ਮੈਂ ਕਿਹਾ ਕਿ ਆਈ ਸਪੋਰਟ ਦਾ 2020 ਰੈਫਰੈਂਡਮ। ਪਲੀਜ਼ ਪਲੇ ਇਟ, ਲੋਕਾਂ ਦੇ ਸਾਹਮਣੇ ਪਲੇ ਕਰੋ ਨਾ ਜੇ ਤੁਹਾਡੇ ਕੋਲ ਹੈਗਾ ਤਾਂ। ਮੈਂ ਮਜੀਠੀਆ ਸਾਹਿਬ, ਮੇਰੇ ਛੋਟੇ ਵੀਰ ਨੇ, ਇੰਨੇ ਬੁਖਲਾਉਣ ਦੀ ਲੋੜ ਨੀ। ਮੈਂ ਇਹਨਾਂ ਨੂੰ ਇੱਕ ਕਾਊਂਟਰ ਚੈਲੰਜ ਪੁੱਛਦਾ ਕਿ ਇਹਨਾਂ ਦੇ ਜਿਹੜੇ ਸਰਪ੍ਰਸ ਨੇ ਪਾਰਟੀ ਦੇ ਸਤਿਕਾਰਯੋਗ ਵੱਡੇ ਬਾਦਲ ਸਾਹਿਬ, ਕਿ ਉਹਨਾਂ ਨੇ ਇਸ ਦੇਸ਼ ਦੇ ਸੰਵਿਧਾਨ ਦੀਆਂ ਕਾਪੀਆਂ ਸਾੜੀਆਂ ਪਾਰਲੀਮੈਂਟ ਦੇ ਬਾਹਰ 1983 ਅਪ੍ਰੈਲ ਦੇ ਵਿੱਚ? ਕਿ ਉਹਨਾਂ ਨੇ ਬੋਤਰਸ ਗਾਲੀ ਜਿਹੜੇ UNO ਦੇ ਸੈਕਟਰੀ ਜਨਰਲ ਆਏ ਸੀ 1992 'ਚ ਇੰਡੀਆ ਆਏ ਸੀ, ਸਿਮਰਜੀਤ ਸਿੰਘ ਮਾਨ ਦੇ ਨਾਲ ਜਾ ਕੇ ਇੱਕ ਸੋਵਰਨ ਸੈਪਰੇਟ ਸਿੱਖ ਸਟੇਟ ਦੀ ਤੇ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਦੇ ਗੱਲ ਕਹੀ ਕਿ ਨਹੀਂ ਬਾਦਲ ਸਾਹਿਬ ਨੇ? ਆਨੰਦਪੁਰ ਸਾਹਿਬ ਦਾ ਜਿਹੜਾ ਪਹਿਲਾ ਮਤਾ ਜਿਸ ਨੂੰ ਡਿਫਿਸਿਵ ਏਜੰਡਾ ਕਿਹਾ ਗਿਆ ਹਿੰਦੁਸਤਾਨ ਦੀ ਪ੍ਰੈਸ ਵੱਲੋਂ, ਉਹਦੇ ਤੇ ਬਾਦਲ ਸਾਹਿਬ ਦੇ ਹਸਤਾਖਰ ਸੀਗੇ ਕਿ ਨਹੀਂ ਸੀਗੇ ਜੀ? 84 ਦਾ ਜਿਹੜਾ ਹਮਲਾ ਹੋਇਆ ਦਰਬਾਰ ਸਾਹਿਬ ਤੇ, ਉਦੋਂ ਤੋਂ ਬਾਅਦ BBC ਨੂੰ ਇੰਟਰਵਿਊ ਦਿੱਤੀ ਬਾਦਲ ਸਾਹਿਬ ਨੇ ਕਿ ਮੈਂ ਸਾਰੇ ਸਿੱਖ ਜਵਾਨਾਂ ਨੂੰ ਖਹਿਰਾ ਸਾਹਿਬ, ਇੱਕ ਮਿੰਟ ਮਜੀਠੀਆ ਸਾਹਿਬ, ਵਟ ਵੁੱਡ ਯੂ ਸੇ ਦਾ ਐਲੀਗੇਸ਼ਨ? ਲਾਸਟ ਰਹਿ ਗਿਆ ਨਾ, ਕੰਪਲੀਟ ਕਰ ਲੈਣ ਤੋਂ ਗੌਰਵ ਜੀ ਪਲੀਜ਼, ਵਿਕਰਮ ਮੇਰੀ ਗੱਲ ਸੁਣੋ ਹੁਣ ਚੰਗੀ ਤਰ੍ਹਾਂ ਨਾਲ ਪਲੀਜ਼, ਕਿ ਇਹਨਾਂ ਨੇ ਬਿਆਨ ਦਿੱਤਾ BBC ਨੂੰ ਇੰਟਰਵਿਊ ਦਿੱਤੀ ਸੀ ਔਰ ਉਸ ਵਕਤ ਮਾਫ ਕਰ ਲਈਏ। ਮੈਂ ਖਹਿਰਾ ਸਾਹਿਬ ਤੁਹਾਡੇ ਤੋਂ ਇੱਕ ਸਪਸ਼ਟੀਕਰਨ ਚਾਹੁੰਦਾ, ਤੁਸੀਂ ਰੈਫਰੈਂਡਮ 2020 ਨੂੰ ਕੰਡੈਮ ਕਰਦੇ ਹੋ ਕਿ ਨਹੀਂ ਕਰਦੇ ਹੋ, ਯੈਸ ਔਰ ਨੋ? ਬਿਲਕੁਲ, ਮੈਂ ਉਹਦਾ ਵੋਟਰ ਹੀ ਹੈ ਹੀ ਨੀਗਾ ਜੀ। ਨਹੀਂ, ਡੂ ਯੂ ਕੰਡੈਮ ਰੈਫਰੈਂਡਮ 2020? ਕਲੀਅਰ ਵਟ ਮਜੀਠੀਆ ਸਾਹਿਬ ਇਜ਼ ਆਸਕਿੰਗ, ਕੀ ਕਹਿਣਾ ਚਾਹੋਗੇ? ਡੂ ਯੂ ਕੰਡੈਮ ਦੈਟ? This is what he is asking. Khaira sahab, just clear cut. I am not a supporter of 2020 referendum. Do you condemn 2020, Khaira sahab? Why should I condemn it? ਮੈਂ ਤੁਹਾਡਾ ਗੁਲਾਮ ਤੁਹਾਨੂੰ ਗੌਰਵ ਜੀ ਸਪਸ਼ਟ ਕਰਨਾ ਚਾਹੁੰਦਾ ਸੀ ਕਿ ਨਹੀਂ ਕਰਨਗੇ।
ਤੁਸੀਂ ਪਹਿਲਾਂ ਇਹ ਦੱਸੋ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਨਾ ਕਿ ਬਾਦਲ ਸਾਹਿਬ ਨੇ ਐਂਟੀ ਨੈਸ਼ਨਲ ਦੀ ਗੱਲਾਂ ਕਿਉਂ ਦਾ ਜਵਾਬ ਦਿਓ ਨਾ ਅਫਸੋਸ ਹੈ ਕਿ ਤੁਹਾਡਾ ਐਡਾ ਤੁਸੀਂ ਸੀਨੀਅਰ ਜਰਨਲਿਸਟ ਹੋ ਹਿੰਦੁਸਤਾਨ ਤੋਂ ਪੰਜਾਬ ਨੂੰ ਵੱਖ ਕਰਨ ਦੀਆਂ ਗੱਲਾਂ ਚੱਲ ਰਹੀਆਂ ਨੇ ਤੇ ਜਿਹੜੇ ਲੋਕ ਗੱਲ ਕਰਦੇ ਉਹਨਾਂ ਨੂੰ ਇਹ ਕੰਡੈਮ ਨਹੀਂ ਕਰਨਾ ਚਾਹੁੰਦੇ ਖਹਿਰਾ ਸਾਹਿਬ ਅੱਜ ਮੈਂ ਖਹਿਰਾ ਸਾਹਿਬ ਟੂ ਬੀ ਵੈਰੀ ਓਨੈਸਟ ਜਸਟ ਬੀ ਕਲੀਅਰ ਵਟ ਇਜ਼ ਹੀ ਸੇਇੰਗ ਇਫ ਯੂ ਕੰਡੈਮ ਯੂ ਜਸਟ ਕੰਡੈਮ ਇਟ ਲੈ ਕੇ ਦਿਓ ਨਾ ਪਹਿਲਾਂ ਮੇਰੀ ਗੱਲ ਦਾ ਗੌਰਵ ਜਵਾਬ ਲੈ ਕੇ ਦਿਓ ਆਹੀ ਤਾਂ ਮੈਂ ਤੁਹਾਨੂੰ ਗੱਲ ਸਾਹਿਬ ਨੇ ਨਹੀਂ ਮੇਰੀ ਗੱਲ ਦਾ ਜਵਾਬ ਪਾ ਦੇ ਗੌਰਵ ਜੀ ਯੂ ਕੈਨ ਨਾਟ ਡੀਰੇਲ ਦਾ ਡਿਬੇਟ ਯੂ ਕੈਨ ਡੋਨਟ ਪਲੀਜ਼ ਡੋਨਟ ਡੀਰੇਲ ਦਾ ਡਿਬੇਟ ਤੇ ਜਦੋਂ ਇਹਨਾਂ ਦਾ ਦਿਲ ਚਾਹੇ ਸੰਵਿਧਾਨ ਵੀ ਸਾੜ ਦੇਣ ਗੋਲਮੋਲ ਤਰੀਕੇ ਨਾਲ ਸਪੋਰਟ ਕਰਦਾ ਹੀ ਤੁਸੀਂ ਕਹਿ ਰਹੇ ਹੋ ਨਾ ਤੁਸੀਂ ਕੰਡੈਮ ਕਿਉਂ ਨਹੀਂ ਕਰਦੇ ਜੇ ਤੁਸੀਂ ਕੰਡੈਮ ਨਹੀਂ ਕਰਦੇ ਹੋ ਤੇ ਲੋਕਾਂ ਨੂੰ ਸਪਸ਼ਟ ਹੈ ਤੁਹਾਡਾ ਅਸਲੀ ਚਿਹਰਾ ਸਾਹਮਣੇ ਆ ਰਿਹਾ ਐਂਡ ਮੈਂ ਕੇਜਰੀਵਾਲ ਸਾਹਿਬ ਨੂੰ ਪੁੱਛਦਾ ਕਿ ਡਸ ਹੀ ਸਪੋਰਟ ਦਿਸ ਔਰ ਡਸ ਹੀ ਕੰਡੈਮ 2020 ਰੈਫਰੈਂਡਮ ਔਰ ਹੀ ਸਪੋਰਟਸ ਇਟ ਕਿਉਂਕਿ ਹਿੰਦੁਸਤਾਨ ਨੂੰ ਪੰਜਾਬ ਹਿੰਦੁਸਤਾਨ ਦਾ ਹਿੱਸਾ ਪੰਜਾਬ ਹਿੰਦੁਸਤਾਨ ਤੋਂ ਕਦੇ ਅੱਡ ਨਹੀਂ ਹੋਊਗਾ ਪੰਜਾਬੀਆਂ ਨੇ ਕੁਰਬਾਨੀ ਦਿੱਤੀ ਹੈ ਇਸ ਹਿੰਦੁਸਤਾਨ ਦੀ ਧਰਤੀ ਵਾਸਤੇ ਇਹ ਧਰਤੀ ਸਾਡੀ ਹੈ ਤੁਹਾਡੇ ਬਜ਼ੁਰਗ ਹੀ ਸਾੜਦੇ ਜਾ ਕੇ ਜੀ ਕੰਸਟੀਟਿਊਸ਼ਨ ਉਹ ਵਿੰਡਿਆ ਜੀ ਪਾਰਲੀਮੈਂਟ ਮਹਾਰਾਜ ਜੀ ਤੁਸੀਂ ਸਪਸ਼ਟ ਤੌਰ ਤੇ ਦੱਸ ਦਿਓ ਤੁਸੀਂ ਕੰਡੈਮ ਕਰਦੇ ਹੋ ਜੀ ਰੈਫਰੈਂਡਮ 2020 ਨੂੰ ਕੰਡੈਮ ਕਰਦੇ ਹੋ ਕਿ ਨਹੀਂ ਤੁਹਾਡੇ ਬਜ਼ੁਰਗ ਜਿਹੜੇ ਨੇ ਜਾ ਕੇ ਫੌਜੀਆਂ ਨੂੰ ਉਕਸਾ ਕੇ ਗੌਰਵ ਜੀ ਬਗਾਵਤ ਕਰਾਉਂਦੇ ਗੌਰਵ ਜੀ ਇਹ ਬੇਫਜ਼ੂਲ ਦੀਆਂ ਗੱਲਾਂ ਦਾ ਫਾਇਦਾ ਕੋਈ ਨਹੀਂ ਮੇਰੇ ਬਜ਼ੁਰਗ ਕੀ ਕਰਦੇ ਸੀ ਨੀ ਕੀ ਕਰਦੇ ਤਾਂ ਜੰਮੇ ਵੀ ਨਹੀਂ ਇਹ ਕੱਲ ਦੀ ਪਰਸੋਂ ਦੀ ਗੱਲ ਹੈ ਇਹ ਕੰਡੈਮ 2020 ਰੈਫਰੈਂਡਮ ਨੂੰ ਕਰਦੇ ਆ ਕਿ ਨਹੀਂ ਕਰਦੇ ਜਿੱਥੇ ਪੰਨੂ ਇੱਕ ਆਈਐਸਆਈ ਏਜੰਟ ਇਹ ਗੱਲ ਕਹਿ ਰਿਹਾ ਕਿ ਪੰਜਾਬ ਨੂੰ ਹਿੰਦੁਸਤਾਨ ਤੋਂ ਬਾਹਰ ਹੋ ਜਾਣਾ ਚਾਹੀਦਾ ਮਜੀਠੀਆ ਜੀ ਖਹਿਰਾ ਸਾਹਿਬ ਖਹਿਰਾ ਜੀ ਮਜੀਠੀਆ ਸਾਹਿਬ ਤੁਸੀਂ ਬੜੇ ਰਿਸਪੈਕਟਿਡ ਦੋਨੋਂ ਮੇਰੇ ਗੈਸਟ ਹੋ ਤੇ ਹਾਂਜੀ ਤੁਸੀਂ ਕੰਡੈਮਨੇਸ਼ਨ ਨਹੀਂ ਚਾਹੁੰਦੇ ਗੌਰਵ ਜੀ How can you not condemn 2020 ਜਿਹੜਾ ਹਿੰਦੁਸਤਾਨ ਨੂੰ ਤੋੜਨ ਦੀ ਗੱਲ ਕਰੇ ਉਹਨੂੰ ਕੰਡੈਮ ਨਹੀਂ ਕਰੋਗੇ ਉਹਨੂੰ ਸਪੋਰਟ ਕਰੋਗੇ ਤੁਸੀਂ ਖਹਿਰਾ ਸਾਹਿਬ ਬੀ ਵੈਰੀ ਪ੍ਰੀਸਾਈਸ ਖਹਿਰਾ ਸਾਹਿਬ ਬਿਲਕੁਲ ਸਪਸ਼ਟ ਖਹਿਰਾ ਸਾਹਿਬ ਜਸਟ ਇੱਕ ਜਵਾਬ ਲੈ ਦਿਓ ਜੀ ਨਹੀਂ ਤਾਂ ਮੈਂ ਖਹਿਰਾ ਸਾਹਿਬ ਜਸਟ ਅ ਮੋਮੈਂਟ ਨੈਸ਼ਨਲ ਐਂਟੀ ਇੰਡੀਆ ਗੱਲਾਂ ਮਜੀਠੀਆ ਜੀ ਮਜੀਠੀਆ ਜੀ ਸਪੋਰਟ ਕਰਦਾ ਮੈਂ ਉਹ ਡਿਬੇਟ ਦਾ ਹਿੱਸਾ ਨਹੀਂ ਫਿਰ ਬਿਕਰਮ ਜੀ ਜਸਟ ਹੋਲਡ ਔਨ ਖਹਿਰਾ ਸਾਹਿਬ ਜਸਟ ਬੀ ਵੈਰੀ ਪ੍ਰੀਸਾਈਸ ਗੌਰਵ ਮੇਰੀ ਪਹਿਲਾਂ ਗੱਲ ਸੁਣੋ ਜੀ ਦੇਖੋ ਇਹਨਾਂ ਨੇ ਮੈਨੂੰ ਸਵਾਲ ਪੁੱਛਿਆ ਮੈਂ ਉਹਦਾ ਜਵਾਬ ਦੇ ਦਿੱਤਾ ਵਾ ਦੇਖੋ ਬੋਲੀ ਜਾਂਦੇ ਨੇ ਤੁਸੀਂ ਦੱਸੋ ਬਾਦਲ ਸਾਹਿਬ ਨੇ ਕੰਸਟੀਟਿਊਸ਼ਨ ਕਿਉਂ ਸਾੜਿਆ ਬਾਦਲ ਸਾਹਿਬ ਦੀ ਗੱਲ ਹੋ ਰਹੀ ਹੈ ਬਿਆਨ ਤੁਸੀਂ ਦਿੱਤਾ ਡੂ ਯੂ ਕੰਡੈਮ 2020 ਰੈਫਰੈਂਡਮ ਆਰ ਯੂ ਸਪੋਰਟ ਬਾਦਲ ਸਾਹਿਬ ਪੇਟਰ ਨੇ ਮੈਂ ਕੱਲ ਗੌਰਵ ਜੀ ਦਾ ਇੱਕ ਛੋਟਾ ਦਰਸ਼ਕਾਂ ਨੂੰ ਸਪਸ਼ਟ ਹੋ ਜਾਏ ਖਹਿਰਾ ਸਾਹਿਬ ਮਜੀਠੀਆ ਜੀ ਜਸਟ ਹੋਲਡ ਔਨ ਮਜੀਠੀਆ ਜੀ ਖਹਿਰਾ ਸਾਹਿਬ ਜਸਟ ਬੀ ਵੈਰੀ ਪ੍ਰੀਸਾਈਸ ਐਂਡ ਇਨ ਜਸਟ ਵਨ ਲਾਈਨ ਇਹ ਜਾਣਨਾ ਚਾਹੁੰਦੇ ਆ ਕਿ ਡੂ ਯੂ ਕੰਡੈਮ ਦਿਸ ਔਰ ਨਾਟ ਦਿਸ ਇਜ਼ ਦਾ ਵਨ ਲਾਈਨ ਆਨਸਰ ਨਹੀਂ ਤਾਂ ਮੈਨੂੰ ਜੋ ਪੁੱਛਦੇ ਪਹਿਲਾਂ ਮੈਨੂੰ ਜਵਾਬ ਤਾਂ ਲਿਖ ਦਿਓ ਮੇਰੇ ਇਲਜ਼ਾਮਾਂ ਦਾ ਮੈਂ ਤਾਂ ਦੇਤਾ ਤੁਹਾਡਾ ਜਵਾਬ ਆਲਰੇਡੀ ਦੋ ਤਿੰਨ ਵਾਰੀ ਦੇਤਾ ਪਹਿਲਾਂ ਮਜੀਠੀਆ ਤੋਂ ਮੇਰਾ ਮਜੀਠੀਆ ਜੀ ਨੂੰ ਵੀ ਦੱਸ ਦਿਓ ਚਲੋ ਤੁਸੀਂ ਮੈਨੂੰ ਚਲੋ ਤੁਸੀਂ ਸਾਨੂੰ ਦੱਸਿਆ ਪੰਜਾਬ ਪੁਆਇੰਟ ਦੇ ਮੰਚ ਤੇ ਮਜੀਠੀਆ ਜੀ ਨੂੰ ਵੀ ਦੱਸ ਦਿਓ ਹੀ ਇਜ਼ ਆਸਕਿੰਗ ਜਸਟ ਵਨ ਕੁਐਸਚਨ ਨਹੀਂ ਤੇ ਮਜੀਠੀਆ ਜੀ ਨੂੰ ਕੋ ਮੇਰਾ ਜਵਾਬ ਦੇਣ ਕਿ ਬਾਦਲ ਸਾਹਿਬ ਨੇ ਸੰਵਿਧਾਨ ਤੋਂ ਸਾੜਿਆ ਸੀ ਐਂਟੀ ਨੈਸ਼ਨਲ ਨਹੀਂ ਸੀਗਾ ਮਤਲਬ ਹਿੰਦੁਸਤਾਨ ਦੇ ਟੋਟੇ ਟੋਟੇ ਕਰ ਦਿਓ ਤੇ ਆਪਾਂ ਇਹ ਬੰਦੇ ਕੰਡੈਮ ਨਹੀਂ ਕਰ ਰਹੇ ਇਸ ਗੱਲ ਨੂੰ ਕੀ ਇਹ ਪਾਕਿਸਤਾਨ ਨੂੰ ਬੋਲ ਰਿਹਾ ਜੀ ਜੀ ਇਹਨਾਂ ਨੂੰ ਕੰਡੈਮ ਕਰਨ ਦੀ ਮਜੀਠੀਆ ਸਾਹਿਬ ਹੀ ਇਸ ਟੈਲਿੰਗ ਸਮਥਿੰਗ ਖਹਿਰਾ ਸਾਹਿਬ ਕੀ ਕਹਿਣਾ ਚਾਹੋਗੇ ਵਟ ਆਰ ਯੂ ਸੇਇੰਗ ਬਾਦਲ ਸਾਹਿਬ ਦੀਆਂ ਐਂਟੀ ਨੈਸ਼ਨਲ ਐਕਟੀਵਿਟੀਜ਼ ਤੋਂ ਕੀਤੀਆਂ ਫੌਜ ਤੋਂ ਬਗਾਵਤ ਕਰਾਈ ਕਨਸਟੀਟਿਊਸ਼ਨ ਸਾਹਿਬ ਦੱਸੋ ਖਹਿਰਾ ਸਾਹਿਬ ਵੀ ਨੀਡ ਨਾਟ ਡਰੈਗ ਬਾਦਲ ਸਾਹਿਬ ਖਹਿਰਾ ਸਾਹਿਬ ਆਪਾਂ ਹੁਣ ਜਿਹੜੀ ਆਪਣੀ ਗੱਲ ਕਰ ਰਹੇ ਹਾਂ ਅੱਜ ਦੇ ਮੁੱਦੇ ਦੀ ਪੰਜਾਬ ਦੇ ਮੁੱਦੇ ਦੀ ਯੂ ਆਰ ਟਾਕਿੰਗ ਅਬਾਊਟ ਪੰਜਾਬ ਪੁਆਇੰਟ ਇਹਨਾਂ ਦੀ ਪਾਰਟੀ ਦੇ ਸਰਪ੍ਰਸਤ ਨੇ ਤੁਸੀਂ ਗੌਰਵ ਜੀ ਹੁਣ ਤਾਂ ਦਰਸ਼ਕਾਂ ਨੂੰ ਸਪਸ਼ਟ ਹੋ ਗਿਆ ਨਾ ਕਿ ਆਮ ਆਦਮੀ ਪਾਰਟੀ ਕਿੱਥੇ ਖਲੋਤੀ ਆ ਹੁਣ ਦਰਸ਼ਕਾਂ ਨੂੰ ਸਪਸ਼ਟ ਹੋ ਗਿਆ ਕਿ ਇਹ ਰੈਫਰੈਂਡਮ 2020 ਨੂੰ ਸਪੋਰਟ ਕਰਦੇ ਕੰਡੈਮ ਨਹੀਂ ਕਰਦੇ
ਰੈਫਰੈਂਡਮ 2020 ਗੁਰਪਤਵੰਤ ਪੰਨੂ ਆਈਐਸਆਈ ਦਾ ਏਜੰਟ ਹੈ, ਪਾਕਿਸਤਾਨ ਦੀ ਬੋਲੀ ਬੋਲਦਾ। ਕੱਲ ਰੈਫਰੈਂਡਮ ਜੰਮੂ ਕਸ਼ਮੀਰ ਵੀ ਆਈ ਹੈ। ਖਹਿਰਾ ਸਾਹਿਬ, ਖਹਿਰਾ ਸਾਹਿਬ ਮਜੀਠੀਆ ਜੀ, ਮਜੀਠੀਆ ਜੀ, ਮਜੀਠੀਆ ਜੀ, ਖਹਿਰਾ ਸਾਹਿਬ ਜੋ ਮਜੀਠੀਆ ਜੀ ਕਹਿ ਰਹੇ ਆ, ਡੂ ਯੂ ਨੋ ਮਿਸਟਰ ਪੰਨੂ? ਨੋਟ ਐਟ ਆਲ। ਉਹਨਾਂ ਦਾ ਜਿਹੜਾ ਇਹ ਮੁਹਿੰਮ, ਜਿਹੜਾ ਉਹਨਾਂ ਦਾ ਇਹ, ਉਹਨਾਂ ਨੇ ਆਪਣਾ ਰੈਫਰੈਂਡਮ ਚਲਾਇਆ ਹੋਇਆ ਹੈ। ਨੈਵਰ ਮੈਟ ਹਿਮ ਇਨ ਮਾਈ ਲਾਈਫ, ਕਦੀ ਵੀ। ਯੂ ਨੈਵਰ ਮੈਟ ਹਿਮ? ਦੈਟ ਇਜ਼ ਫਾਈਨ, ਦੈਟ ਇਜ਼ ਫਾਈਨ। ਇਹਨਾਂ ਨੂੰ ਇਹ ਪੁੱਛ ਲਓ ਕਿ ਇਹਨਾਂ ਨੇ ਕਿੰਨੇ ਡਾਲਰ ਲਏ ਆ ਗੁਰਪਤਵੰਤ ਪੰਨੂ ਤੋਂ, ਜਿਹੜਾ ਕੰਡੈਮ ਨਹੀਂ ਕਰਨਾ ਚਾਹ ਰਹੇ ਅੱਜ ਰੈਫਰੈਂਡਮ 2020 ਨੂੰ। ਇਹਨੂੰ ਕਹਿ, ਹੁਣ ਇਹਨੂੰ ਕਹੋ ਜੀ, ਜੇ ਆਪਣੇ ਪਿਓ ਦਾ ਬੱਚਾ ਆ ਨਾ, ਤੇ ਇਹਨੂੰ ਕਹਾਂ ਮੇਰੇ ਖਿਲਾਫ ਇਨਕੁਆਇਰੀ ਕਰਾਵੇ। ਬੀਜੇਪੀ ਦੀ ਸਰਕਾਰ ਦਿੱਲੀ ਇਹਨਾਂ ਦੀ ਆ ਜੀ, ਇਹਦੀ ਭੈਣ ਕੈਬਨਿਟ ਮਿਨਿਸਟਰ ਆ। ਦੇਖੋ ਇਹਨਾਂ ਤੁਹਾਡੇ ਡਿਬੇਟ 'ਚ ਆਪ ਦਾ ਇਹ ਖਹਿਰਾ ਸਾਹਿਬ, ਆਪਾਂ ਆਪਣੀ ਜ਼ੁਬਾਨ ਨੂੰ ਲੂਜ਼ ਨਹੀਂ ਕਰਨਾ। ਖਹਿਰਾ ਸਾਹਿਬ ਦਾ ਵਰਡ ਸ਼ੁੱਡ ਬੀ ਗੁੱਡ। ਖਹਿਰਾ ਸਾਹਿਬ, ਚੰਗੀ ਸ਼ਬਦਾਵਲੀ ਆਪਾਂ ਵਰਤੀਏ, ਕਿਉਂਕਿ ਲੋਕ ਆਪਾਂ ਨੂੰ ਦੇਖ ਰਹੇ ਨੇ, ਆਪਾਂ ਪੰਜਾਬ ਦਾ ਮੁੱਦਾ ਵਿਚਾਰ ਰਹੇ ਹਾਂ। ਮੈਂ ਕਹਿੰਦਾ ਕਿ ਬਿਕਰਮ ਸਿੰਘ ਮਜੀਠੀਆ ਦੀ ਸਿਸਟਰ ਕੈਬਨਿਟ ਮਿਨਿਸਟਰ ਮੰਨਦੇ ਕਿ ਨਹੀਂ ਮੰਨਦੇ ਤੁਸੀਂ ਬੀਜੇਪੀ ਦੀ ਸਰਕਾਰ ਹੈ ਦਿੱਲੀ? ਗੌਰਵ ਜੀ, ਤੁਹਾਨੂੰ ਜਵਾਬ ਨਹੀਂ ਦੇ ਰਹੇ, ਮੈਨੂੰ ਇੱਕ ਸਿੰਪਲ ਜਵਾਬ ਚਾਹੀਦਾ। ਇਹ ਸਿੰਪਲ ਦਰਸ਼ਕਾਂ ਨੂੰ ਦੱਸਦਨ, ਤੁਹਾਨੂੰ ਦੱਸਦਨ ਕਿ ਜੋ ਦੇਸ਼ ਨੂੰ ਤੋੜਨ ਦਾ ਰੈਫਰੈਂਡਮ ਹੈ, ਪੰਜਾਬ ਨੂੰ ਹਿੰਦੁਸਤਾਨ ਤੋਂ ਅੱਡ ਕਰਨ ਦਾ ਰੈਫਰੈਂਡਮ ਹੈ, ਪਾਕਿਸਤਾਨ ਦੀ ਹੱਥਾਂ ਦੇ ਖੇਡਣ ਦਾ ਜਿਹੜਾ ਰੈਫਰੈਂਡਮ ਹੈ 2020 ਨੂੰ, ਖਹਿਰਾ ਸਾਹਿਬ ਉਹਨੂੰ ਕੰਡੈਮ ਕਰਦੇ ਆ, ਯੈਸ ਔਰ ਨੋ? ਗੌਰਵ, ਪਹਿਲਾਂ ਮੇਰੀ ਇੱਕ ਗੱਲ ਦਾ, ਜਿੱਦਾਂ ਦਾ ਮੇਰਾ ਗੌਰਵ ਜੀ ਕਾਂਟ ਵੀ ਗੈਟ ਐਨ ਆਨਸਰ, ਯੈਸ ਔਰ ਨੋ? ਬਿਕਰਮ ਜੀ, ਦੈਟ ਇਜ਼ ਫਾਈਨ, ਯੂ ਆਸਕ ਦਾ ਕੁਐਸਚਨ। ਬਿਕਰਮ ਜੀ, ਖਹਿਰਾ ਸਾਹਿਬ ਯੂ ਹਰਡ ਵਟ ਮਿਸਟਰ ਬਿਕਰਮ ਮਜੀਠੀਆ ਆਸਕਡ ਯੂ, ਕਾਈਂਡਲੀ ਕਲੈਰੀਫਾਈ ਔਨ ਦੈਟ ਲਾਈਨ। ਸਪੋਰਟ ਇਜ਼ ਡਿਫਰੈਂਟ, ਕੰਡੈਮਨੇਸ਼ਨ ਇਜ਼ ਡਿਫਰੈਂਟ। ਮਜੀਠੀਆ ਸਾਹਿਬ ਜਸਟ a one line question, very very clear cut. ਖਹਿਰਾ ਸਾਹਿਬ ਯੂ ਆਸਕ ਦਾ ਕੁਐਸਚਨ, ਤੁਸੀਂ ਪੁੱਛੋ ਕੀ ਪੁੱਛਣਾ ਚਾਹੁੰਦੇ ਹੋ, ਦੱਸੋ। ਹੁਣ ਪੁੱਛੋ, ਮੇਰਾ ਇਹ ਪੁੱਛੋ ਕਿ ਜੋ ਬਾਦਲ ਸਾਹਿਬ ਨੇ ਇਸ ਦੇਸ਼ ਦੇ ਸੰਵਿਧਾਨ ਦੀਆਂ ਕਾਪੀਆਂ ਪਾਰਲੀਮੈਂਟ ਦੇ ਮੂਹਰੇ ਸਾੜੀਆਂ, ਔਰ ਜੋ ਫੌਜ ਦੇ ਅਫਸਰਾਂ ਤੇ ਜਵਾਨਾਂ ਤੋਂ ਬਗਾਵਤ ਕਰਾ ਕੇ ਟੈਂਕਾਂ ਸਮੇਤ ਦਰਬਾਰ ਸਾਹਿਬ ਤੁਸੀਂ ਮਰਜ਼ੀ, ਮੈਨੂੰ ਇੱਕ ਗੱਲ ਦੱਸ ਦਿਓ ਕੀ ਬਾਦਲ ਸਾਹਿਬ ਦੀ ਐਕਟੀਵਿਟੀ? ਮੇਰੀ ਗੱਲ ਦਾ ਜਵਾਬ ਦੇ ਦਾਂ, ਮੈਂ ਇੱਕ ਗੱਲ ਦਾ ਜਵਾਬ ਦੇ ਦਿਓ ਬਸ ਖਹਿਰਾ ਸਾਹਿਬ ਜਸਟ ਹੋਲਡ। ਖਹਿਰਾ ਸਾਹਿਬ, ਦੇਖੋ ਜਦੋਂ ਮੈਂ ਗੱਲ ਸ਼ੁਰੂ ਕੀਤੀ, ਆਪਣੀ ਆਪਾਂ ਡਿਬੇਟ ਸ਼ੁਰੂ ਕੀਤੀ, HS ਬੈਂਸ ਸਾਹਿਬ ਸਾਡੇ ਨਾਲ ਮੌਜੂਦ ਨੇ, ਉਹਨਾਂ ਨੇ ਤੁਹਾਡੇ ਫਾਦਰ ਦਾ ਜ਼ਿਕਰ ਕੀਤਾ, ਮੈਂ ਤੁਹਾਨੂੰ ਪੁੱਛਿਆ, ਤੁਸੀਂ ਕਿਹਾ ਹੀ ਇਜ਼ ਨੋ ਮੋਰ, ਆਪਾਂ ਗੱਲ ਖਤਮ ਕਰਤੀ, ਵੈਨ ਦਾ ਪਰਸਨ ਇਜ਼ ਨੋ ਮੋਰ, ਵੀ ਆਰ ਨੋਟ ਆਸਕਿੰਗ ਐਨੀ ਕੁਐਸਚਨ। ਹੁਣ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਕਿ ਬਾਦਲ ਸਾਹਿਬ ਦਾ ਇਹਦੇ 'ਚ ਆਪਣਾ ਕੋਈ ਹਾਲੇ ਰੋਲ ਨਹੀਂ ਹੈ, ਗੱਲ ਤੁਹਾਡੀ ਹੋ ਰਹੀ ਹੈ, ਅੱਜ ਰੈਫਰੈਂਡਮ 2020 ਦੀ ਹੋ ਰਹੀ ਹੈ, ਉਸ ਦੇ ਬਾਰੇ ਗੱਲ ਹੋ ਰਹੀ ਹੈ, ਕਿਰਪਾ ਤੁਸੀਂ ਅਗਰ ਉਸਦਾ ਜਵਾਬ ਦਿਓ ਤਾਂ ਕਿ ਪੰਜਾਬ ਦੇ ਲੋਕ ਸਮਝ ਸਕਣ ਕਿ ਆਖਿਰ ਮਾਮਲਾ ਹੈ ਕਿ ਖਹਿਰਾ ਜੀ ਚਾਹੁੰਦੇ ਕੀ ਨੇ, ਉਹਨਾਂ ਨੇ ਕਿਹਾ ਕੀ ਸੀ, ਉਹਦਾ ਮੰਤਵ ਕੀ ਹੈ, ਦੈਟਸ ਇਟ। ਗੌਰਵ, ਤੁਸੀਂ ਐਂਕਰ ਹੋ ਇੱਕ ਟੀਵੀ ਚੈਨਲ ਦੇ, ਤੁਸੀਂ ਕੋਈ ਅਕਾਲੀ ਦਲ ਦੇ ਵਰਕਰ ਨਹੀਂ ਗਏ, ਤੁਸੀਂ ਮੇਰੀ ਗੱਲ ਦਾ ਜਵਾਬ ਲੈ। ਬਾਦਲ ਸਾਹਿਬ ਜੀਂਦੇ ਨੇ, ਬਾਦਲ ਸਾਹਿਬ ਨੂੰ ਪੁੱਛੋ ਕਿ ਇਹਨਾਂ ਨੇ ਜਿਹੜਾ ਮਤਲਬ ਤੁਸੀਂ ਚੈਨਲ ਨਹੀਂ ਕਰ ਸਕਦੇ, ਜੇ ਖਹਿਰਾ ਸਾਹਿਬ ਦੀ ਆਈਡੀਓਲੋਜੀ ਨੂੰ ਤੁਸੀਂ ਫੋਲੋ ਨਹੀਂ ਕਰਦੇ ਤੇ ਤੁਸੀਂ ਵੀ ਟੈਂਟਡ ਹੋ। ਖਹਿਰਾ ਸਾਹਿਬ ਡੋਨਟ ਸੇ ਸੱਚ ਥਿੰਗਸ, ਮੇਰੀ ਗੱਲ ਦਾ ਜਵਾਬ ਲੈ ਕੇ ਦਿਓ ਨਾ ਗੌਰਵ, ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ। ਖਹਿਰਾ ਸਾਹਿਬ, ਡੂ ਯੂ ਕੰਡੈਮ ਰੈਫਰੈਂਡਮ 2020, ਯੈਸ ਔਰ ਨੋ? ਮੈਂ ਇਹਨਾਂ ਦਾ ਜਵਾਬ ਦੇ ਚੁੱਕਾ ਵਾਂ ਗੌਰਵ, ਬੀ ਫੇਅਰ, ਯੈਸ ਔਰ ਨੋ? ਮੈਨੂੰ ਤਾਂ ਜਵਾਬ ਹੀ ਨਹੀਂ ਮਿਲ ਰਿਹਾ ਜੀ ਮੇਰੀ ਗੱਲ ਦਾ। ਕੰਡੈਮ ਕਰਦੇ ਕਿ ਨਹੀਂ ਕਰਦੇ ਇਹ, ਜਿਹੜਾ ਉਹਨਾਂ ਨੇ ਗਾਲੀ ਨੂੰ? ਗੌਰਵ ਜੀ, ਤੁਹਾਨੂੰ ਵੀ ਅਕਾਲੀ ਦਲ ਦੇ ਰੰਗ ਤੇ ਰੰਗ ਤਾਂ
ਮੈਂ ਕਹਿੰਦਾ ਕੋਈ ਹਿੰਦੁਸਤਾਨ ਦੀ ਗੱਲ ਕਰੂਗਾ ਉਹਨੂੰ ਰੰਗਾਂ 'ਚ ਰੰਗ ਦੇਣਗੇ ਆਪ ਪਾਰਟੀ ਵਾਲੇ। ਨਹੀਂ ਮੈਨੂੰ ਤਾਂ ਨਹੀਂ ਰੰਗ ਸਕਦੇ ਮਜੀਠੀਆ ਸਾਹਿਬ, ਮੈਨੂੰ ਨਹੀਂ ਰੰਗ ਸਕਦੇ ਕਿਉਂਕਿ ਸਾਡਾ ਰੰਗ ਸੱਚਾਈ ਵਾਲਾ ਹੈ। ਖਹਿਰਾ ਸਾਹਿਬ ਈਵਨ ਯੂ ਨੋ ਦਿਸ ਫੈਕਟ। ਖਹਿਰਾ ਸਾਹਿਬ ਮੇਰਾ ਸਵਾਲ ਕਿਉਂ ਨਹੀਂ ਪੁੱਛਦੇ ਤੁਸੀਂ? ਤੁਸੀਂ ਮੈਨੂੰ 10 ਵਾਰੀ ਪੁੱਛ ਲਿਆ, ਮੈਂ ਜਵਾਬ ਦਿੱਤਾ ਦੈਟ ਆਈ ਡੂ ਨਾਟ ਸਪੋਰਟ ਇਟ। ਕੀ ਡੂ ਯੂ ਕੰਡੈਮ ਟੂ ਰੈਫਰੈਂਡਮ 2020? ਨਹੀਂ, ਆਈ ਹੀ ਇਜ਼ ਨਾਟ ਮਾਈ ਟੀਚਰ। ਸੰਵਿਧਾਨ ਸਾੜਿਆ ਇਸ ਦੇਸ਼ ਦਾ। ਗੌਰਵ ਜੀ, ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਜਿਹੜੇ ਇਹ ਦੂਜੀ ਵਾਰੀ ਮਸਾ MLA ਬਣੇ ਆ, ਪੰਜ ਵਾਰੀ ਮੁੱਖ ਮੰਤਰੀ ਤੇ ਟਿੱਪਣੀ ਕਰ ਰਿਹਾ, ਮਗਰ ਆਪ ਪੰਜਾਬ ਨੂੰ ਹਿੰਦੁਸਤਾਨ ਤੋਂ ਵੱਖ ਕਰਨ ਦੇ ਉੱਤੇ ਕਹਿ ਰਿਹਾ, ਮੈਂ ਨਹੀਂ ਬੋਲੂਗਾ। ਮੈਨੂੰ ਕੋਈ ਅਧਿਕਾਰ ਨੀਗਾ ਟਿੱਪਣੀ ਕਰਨ ਦਾ, ਇਹਨਾਂ ਨੂੰ ਨਹੀਂ ਬੋਲਣ। ਇਹ ਨਹੀਂ ਦੱਸਣਗੇ ਡੂ ਯੂ ਕੰਡੈਮ ਰੈਫਰੈਂਡਮ 2020 ਯੈਸ ਔਰ ਨੋ। ਮੈਨੂੰ ਗੌਰਵ ਜੀ ਇੱਕ ਜਵਾਬ ਲੈ ਦੋਗੇ? ਆਈ ਵਿਲ ਗਿਵ ਆਲ ਆਨਸਰ। ਮੇਰਾ ਇੱਕ ਸਵਾਲ ਹੈ, ਬਿਲਕੁਲ ਯੂ ਆਰ ਮੋਸਟ ਵੈਲਕਮ, ਯੂ ਆਰ ਆਸਕਿੰਗ ਦਾ ਕੁਐਸਚਨ, ਮੈਂ ਤੁਹਾਡੀ ਗੱਲ ਦਾ ਜਵਾਬ ਦੇ ਵੀ ਰਿਹਾ, ਉਹਨਾਂ ਤੱਕ ਪਹੁੰਚਾ ਵੀ ਰਿਹਾ। ਤੁਸੀਂ ਨਾਲ ਜਵਾਬ ਦਿਓ, ਤੁਸੀਂ ਮੈਨੂੰ ਬਿਕਰਮ ਤੋਂ ਜਵਾਬ ਲੈ ਕੇ ਦਿਓ ਕਿ ਜੋ ਸੰਵਿਧਾਨ ਸਾੜਿਆ ਇਸ ਦੇਸ਼ ਦਾ ਬਾਦਲ ਸਾਹਿਬ ਨੇ, ਜੋ ਫੌਜੀਆਂ ਤੋਂ ਬਗਾਵਤ ਕਰਾ ਕੇ ਬੰਦੇ ਮਰਵਾ ਤੇ ਫੌਜੀ ਟੈਂਕਾਂ ਸਮੇਤ ਗੋਲੀਆਂ ਮਾਰ ਕੇ ਮਾਰ ਦਿੱਤੇ, ਔਰ ਜੋ ਬੋਤਰਸ ਗਾਲੀ ਨੂੰ ਇੱਕ ਰਾਈਟ ਟੂ ਸੈਲਫ ਡਿਟਰਮੀਨੇਸ਼ਨ। ਗੌਰਵ ਜੀ, ਇਹ ਸਾਰੀ ਡਿਵਾਈਸ ਡਾਇਵਰਜਨਰੀ ਟੈਕਟਿਕਸ ਨੇ। ਜਦੋਂ ਕਿਸੇ ਨੇ ਜਵਾਬ ਨਾ ਦੇਣਾ ਹੋਵੇ ਫਿਰ ਇਹ ਗੱਲਾਂ ਕਰਦੇ ਆ ਲੋਕ। ਖਹਿਰਾ ਜੀ, ਬਿਕਰਮ ਜੀ ਕਹਿ ਰਹੇ ਨੇ, ਖਹਿਰਾ ਸਾਹਿਬ ਬਿਕਰਮ ਜੀ ਕਹਿ ਰਹੇ ਨੇ ਕਿ ਜੋ ਕੁਐਸਚਨ ਉਹ ਪੁੱਛ ਰਹੇ ਨੇ ਤੁਸੀਂ ਉਸਦਾ ਜਵਾਬ ਡਾਇਰੈਕਟ ਨਹੀਂ ਦੇ ਰਹੇ। ਹੁਣ ਜੋ ਤੁਸੀਂ ਕਹਿ ਰਹੇ ਹੋ ਕਿ ਜੋ ਤੁਸੀਂ ਪੁੱਛ ਰਹੇ ਹੋ ਉਹ ਦੱਸ ਰਹੇ, ਹੁਣ ਗੱਲ ਕੀ ਹੈ? ਮੇਰੀ ਗੱਲ ਤਾਂ ਸੁਣ ਲਓ। ਪੰਜਾਬੀ ਇੱਕ ਹਿੰਦੁਸਤਾਨੀ ਹੋਣ ਦੇ ਨਾਤੇ ਸਵਾਲ ਪੁੱਛ ਰਿਹਾ, ਆਪਣਾ ਸਪਸ਼ਟੀਕਰਨ ਜਾ ਰਿਹਾ ਖਹਿਰਾ ਸਾਹਿਬ ਤੋਂ ਕਿ ਤੁਸੀਂ ਰੈਫਰੈਂਡਮ 2020 ਨੂੰ ਕੰਡੈਮ ਕਰਦੇ ਹੋ, ਯੈਸ ਔਰ ਨੋ? ਮੇਰਾ ਸਿੰਪਲ ਸਵਾਲ ਹੈ ਤੁਹਾਡੇ ਡਿਬੇਟ ਸ਼ੁਰੂ ਹੋਣ ਤੋਂ, ਮੇਰਾ ਇੱਕ ਗੱਲ ਦਾ ਜਵਾਬ ਨਹੀਂ ਦੇ ਰਹੇ। ਤੁਸੀਂ ਬਾਦਲ ਦੀ ਡੂ ਯੂ ਕੰਡੈਮ ਇਟ ਔਰ ਯੂ ਸਟੈਂਡ ਬਾਏ? ਦੋ ਗੱਲਾਂ ਤਾਂ ਹੋਣੀਆਂ ਨਹੀਂ। ਖਹਿਰਾ ਸਾਹਿਬ ਜਸਟ ਅ ਵਾਈਲ, ਜਿਹੜਾ ਆਪਾਂ ਸਵਾਲ ਪੁੱਛ ਰਹੇ ਹਾਂ ਰੈਫਰੈਂਡਮ 2020, ਇਹ ਤੁਹਾਡੇ ਨਾਲ ਜੁੜਿਆ, ਇਸ ਕਰਕੇ ਤੁਹਾਡੇ ਤੋਂ ਪੁੱਛ ਰਹੇ ਹਾਂ। ਯੂ ਗਿਵ ਦਾ ਆਨਸਰ ਇਨ ਅ ਕਲੀਅਰ ਕੱਟ ਮੈਨਰ, ਦੈਟਸ ਫਾਈਨ। ਹੁਣ ਜਿਹੜਾ ਤੁਸੀਂ ਪੁੱਛ ਰਹੇ ਹੋ, ਯੂ ਆਰ ਆਸਕਿੰਗ ਅਬਾਊਟ ਮਿਸਟਰ ਬਾਦਲ, ਕਿਉਂਕਿ ਜੋ ਬਾਦਲ ਤਾਂ ਆਪਣੇ ਕੋਲ ਇੱਥੇ ਹੈ ਨਹੀਂ ਨਾ ਬਾਦਲ ਸਾਹਿਬ, ਤੇ ਗੌਰਵ ਜੀ, ਮੇਰਾ ਪਹਿਲਾ ਤੇ ਅਖੀਰਲਾ ਸਵਾਲ ਇੱਕ ਹੈ ਕਿ ਡੂ ਯੂ ਕੰਡੈਮ 2020 ਰੈਫਰੈਂਡਮ, ਯੈਸ ਔਰ ਨੋ? ਡੂ ਯੂ ਕੰਡੈਮ ਦੀ ਐਕਸ਼ਨ ਔਰ ਗੁਰਪਤਵੰਤ ਪੰਨੂ, ਯੈਸ ਔਰ ਨੋ? ਮੈਨੂੰ ਸਵਾਲ ਦਾ ਜਵਾਬ ਲੈ ਦੋ, ਮੈਂ ਸਾਰੇ ਜਵਾਬ ਦੇ ਕੇ ਜਾਊਂਗਾ। ਮੈਨੂੰ 2 ਘੰਟੇ ਬਿਠਾਈ ਰੱਖਿਓ ਇੱਥੇ। ਐਂਟੀ ਨੈਸ਼ਨਲ ਐਕਟੀਵਿਟੀਜ਼ ਆਫ ਬਰਨਿੰਗ ਦੀ ਕਨਸਟੀਟਿਊਸ਼ਨ ਆਫ ਇੰਡੀਆ, ਯੈਸ ਔਰ ਨੋ? ਖਹਿਰਾ ਸਾਹਿਬ, ਆਪਾਂ ਨੈਕਸਟ ਟਾਈਮ ਜਦੋਂ ਇਹ ਮੁੱਦਾ ਚੁੱਕਾਂਗੇ ਤੇ ਬਾਦਲ ਸਾਹਿਬ ਨੂੰ ਵੀ ਨਾਲ ਹੀ ਜੋੜ ਲਾਂਗੇ ਤੇ ਇਹ ਸਵਾਲ ਦਾ ਜਵਾਬ ਉਹਨਾਂ ਤੋਂ ਹੀ ਲੈ ਲਾਂਗੇ। ਅਗਰ ਆਪਾਂ ਅੱਜ ਰੈਫਰੈਂਡਮ 2020 ਦੀ ਗੱਲ ਕਰ ਰਹੇ ਹਾਂ ਤੇ ਆਪਾਂ ਇਸ ਦੇ ਉੱਪਰ ਗੱਲ ਕਰੀਏ ਕਿ ਕੀ ਇਹ ਮੁੱਦਾ ਹੈ, ਕੀ ਰੈਫਰੈਂਡਮ 2020 ਦੀ ਲੋੜ ਹੈ,
कि नहीं कि तुसी कंडेम कर दे हो तुसी बादल साहब दा सवाल कर रहे हो मैं छोटी गल दा सवाल कर रहा हूं विक्रम तो डरदे हो गौरव तुसी मेरा जवाब तो नहीं पुट कर रहे हो एक बार पुट ता करके देखो देख लेने की जवाब दंदे विक्रम जी जवाब जी मेनु हैरानगी है कि मैं सवाल पूछ रहा खैरा साहब के बयान पे जवाब तो पुट करो डू यू सपोर्ट रेफरेंडम 2020 आर यू कंडेम इट यू खैरा साहब खैरा साहब खैरा साहब खैरा साहब मजीठिया जी खैरा साहब मैं तोड़ा सवाल जड़ा है मजीठिया जी ने भी सुन लिया मैं उन्हें तो ले भी लांगा तो उन्होंने पता भी है उन्होंने तो लेने बिल्कुल लेने हैं क्योंकि जड़ा आपा अपना मेन मुद्दा सिगा तुसी मेरी गल ता सुन लो खैरा साहब जस्ट लिसन मेरी गल ता सुन लो मैं ये कह रहे हैं मैं तोड़ा वाला जड़ा सवाल मजीठिया जी ने भी सुन लिया इन्होंने तो आप लेने सवाल का जवाब पर क्योंकि जड़ा अपना मुद्दा है मेरी गल ता सुन लो मेरा जड़ा मुद्दा है वो रेफरेंडम 2020 का है जड़ा अज का मुद्दा है उसके उपर जड़ा ये सवाल पूछे तुसी जवाब दो उस तो बाद ये जड़ा ताड़ा सवाल है नालो नाल जवाब मजीठिया जी तो आप ले लेने दैट्स इट संविधान नु साड़ना शो पॉइंट मेरा शो है दैट आई नो आई वेरी वेल आई हैव इनवाइटेड यू ऑन द शो Do you think I am a person who will give a scripted reply? Nee. Am I supposed to give a scripted reply? Nee. तुसी लेके दो ते मैं जवाब दे दा. I will not reply like this, my dear. तुसी मेरी गल दा जवाब बोल लेके दो कि बिक्रम सिंह जी ने सोखा कर दिया प्लीज साहब ने संविधान को साड़े आ सीगा कि ये कंडेम करदे ने उस नूं क्योंकि बड़े नेशनलिस्ट बने ने आज तुहाडे शो ते कि फौजियां दी बगावत कराई गए उन्हें कंडेम करदे ने पता वा के अकाली दल दे नाम ते सिखां दे नाम ते वोटां दे नाम ते रोटियां सिक्कियां ने सिर्फ मिस्टर गौरव हां जी हां जी खैरा साहब आज दा छोटा डिबेट रेफरेंडम 2020 ते है कि नहीं है मेनू ए दस दियो बिक्रम जी यू जस्ट लिसन टू मी खैरा साहब ए कह रहे ने कि मैं तन्नू सवाल नहीं पूछया हालांकि तुसी सुनया भी मैं उना दे सामने तन्नू पूछदा कि जो वो कह रहे ने तुसी उंदे ऊपर की कहोगे तुहाडा की कहना है मैं थोनू इस गल की बधाई देना कि तुसी आप दा असल चेहरा नंगा करता है ये रेफरेंडम 2020 दे हक च है ये पंजाब नू हिंदुस्तान तो अड करन दे हक च ने ये पंजाब नू तोड़न दे हक च ने ये हिंदू सिख भाईचारे नू त्रेड़ा पाउण दे हक च ने ये जो गल्लां बार बार चल के सी ओनू सवाल उच्चा दा पुछ लो
ਇਹ ਤੁਹਾਨੂੰ ਵਧਾਈ ਇਸ ਗੱਲ ਦੀ ਕਿ ਤੁਸੀਂ ਇਹਨਾਂ ਦਾ ਅਸਲੀ ਚਿਹਰਾ ਆਪਦੇ ਡਿਬੇਟ 'ਚ ਨੰਗਾ ਕਰਤਾ ਹੈ ਕਿ ਇਹਨਾਂ ਦੀ ਐਂਟੀ ਨੈਸ਼ਨਲ ਜੋ ਖਹਿਰਾ ਸਾਹਿਬ ਦੀ ਆਵਾਜ਼ ਉੱਚੀ ਕਰੋ, ਦਰਸ਼ਕ ਕਹਿ ਰਹੇ ਨੇ, ਸਾਡੇ ਪੈਨਲਿਸਟ ਕਹਿ ਰਹੇ ਨੇ ਦੀ ਪੋਸਟ ਤੇ ਬਹਿ ਕੇ ਗੌਰਵ ਜੀ ਕੋਈ ਕਵੇ ਕਿ ਮੈਂ ਰੈਫਰੈਂਡਮ 2020 ਜਿਹਦੇ 'ਚ ਪੰਜਾਬ ਨੂੰ ਹਿੰਦੁਸਤਾਨ ਤੋਂ ਅੱਡ ਕਰਨਾ ਉਹ ਕੰਡੈਮ ਨਹੀਂ ਕਰਦਾ, ਮੈਨੂੰ ਤਾਂ ਹੈਰਾਨਗੀ ਆਉਂਦੀ ਆ। ਹੋਰ ਆਪਾਂ ਕੀ ਲੋਕਾਂ ਨੂੰ ਸਪਸ਼ਟ ਕਰਨਾ ਇਹਨਾਂ ਦਾ ਅਸਲੀ ਚਿਹਰਾ ਕੀ ਹੈ? ਮੇਰੀ ਗੱਲ ਦਾ ਜਵਾਬ ਗੌਰਵ ਤੁਸੀਂ ਹਲੇ ਵੀ ਨਹੀਂ ਲੈ ਕੇ ਦੇ ਸਕਦੇ। ਖਹਿਰਾ ਸਾਹਿਬ ਦਾ ਸਵਾਲ ਹੈ ਬਿਕਰਮ ਜੀ ਖਹਿਰਾ ਸਾਹਿਬ ਪਲੀਜ਼ ਡੋਨਟ ਵੇਸਟ ਟਾਈਮ, ਮੇਰਾ ਕੋਈ ਨਤੀਜਾ ਨਿਕਲਣਾ, ਤੁਸੀਂ 2 ਘੰਟੇ ਅੱਗੇ ਰੋ ਭਾਵੇਂ ਡਿਬੇਟ ਆਪਾਂ ਕਰਨ ਨੂੰ ਬੈਠੇ ਸੀ। ਖਹਿਰਾ ਸਾਹਿਬ ਆਈ ਐਮ ਗਿਵਿੰਗ ਯੂ ਦਾ ਓਪਰਚੁਨਿਟੀ, ਯੂ ਆਸਕ ਦਾ ਕੁਐਸਚਨ ਯੋਰਸੈਲਫ, ਤੁਸੀਂ ਖੁਦ ਹੀ ਪੁੱਛ ਲਓ ਸਵਾਲ। ਸੁਣ ਰਹੇ ਨੇ ਬਿਕਰਮ ਜੀ ਤੁਸੀਂ ਇਹਨਾਂ ਦਾ ਸਵਾਲ ਸੁਣੋ। ਜੋ ਅਕਾਲੀ ਦਲ ਪੁੱਛਦਾ ਹੈ ਤੁਸੀਂ ਸਿੱਧਾ ਸਵਾਲ ਪੁੱਛਦੇ ਹੋ, ਜੋ ਖਹਿਰਾ ਸਾਹਿਬ ਤੁਹਾਨੂੰ ਕਹਿ ਰਹੇ ਪੁੱਛਣ ਲਈ ਤੁਸੀਂ ਉਹ ਸਵਾਲ ਰਿਪੀਟ ਨਹੀਂ ਕਰਦੇ। ਜਸਤੇਜ ਜੀ ਮੇਰੀ ਗੱਲ ਸੁਣੋ, ਤੁਸੀਂ ਸਾਡੇ ਸਾਰੇ ਭਰਾਓ, ਗੱਲ ਇਹ ਹੈ ਖਹਿਰਾ ਸਾਹਿਬ ਨੇ ਜੋ ਕਿਹਾ ਕਿ ਕੈਟੇਗੋਰੀਕਲੀ ਆਈ ਆਸਕ ਦਾ ਕੁਐਸਚਨ ਟੂ ਖਹਿਰਾ ਸਾਹਿਬ, ਨਹੀਂ ਕੰਡੈਮ ਕਰ ਸਕਣਗੇ ਰੈਫਰੈਂਡਮ ਨੂੰ। ਬੋਲੀ ਬੋਲਣਗੇ ਗੁਰਪਤਵੰਤ ਪੰਨੂ ਦੀ, ਕਿਉਂਕਿ ਉਹ ਤਾਂ ਡਾਲਰ ਲੈ ਕੇ ਆਏ ਹੋਏ ਆ। ਇਹ ਲੋਕ ਖਹਿਰਾ ਸਾਹਿਬ ਦੀ ਆਵਾਜ਼ ਵੀ ਕਹਿਣ ਦੀ ਉੱਚੀ ਕਰੋ, ਉਹਨਾਂ ਦੀ ਆਵਾਜ਼ ਸੁਣਨੀ ਚਾਹੀਦੀ ਪਬਲਿਕ ਤੋਂ। ਉਸਤਾ ਤੇ ਬਹਿ ਕੇ ਹਿੰਦੁਸਤਾਨ ਨੂੰ ਪੰਜਾਬ ਨਾਲੋਂ ਅੱਡ ਕਰਨ ਦੀਆਂ ਗੱਲਾਂ ਕਰਦੇ ਆ। ਗੌਰਵ ਇਹਨੂੰ ਲਾਲ ਕਿਲੇ ਦੇ ਭਾਸ਼ਣ ਤੇ ਬੁਲਾਇਆ ਤੁਸੀਂ ਡਿਬੇਟ ਦਾ ਟਾਈਮ। ਖਹਿਰਾ ਸਾਹਿਬ ਕੋਈ ਨਤੀਜਾ ਨਹੀਂ ਨਿਕਲਿਆ, ਮੈਂ ਤੁਹਾਡੀ ਗੱਲ ਸੁਣ ਰਿਹਾ। ਮੈਨੂੰ ਗੌਰਵ ਮੇਰੀ ਗੱਲ ਦਾ ਧਿਆਨ ਕਰੋ, ਗੌਰਵ ਤੁਸੀਂ ਇਹਦਾ ਵਿਕਰਮ ਦਾ ਸਵਾਲ ਮੈਨੂੰ ਪਰਟੀਨੈਂਟਲੀ 10 ਵਜੇ ਕਿ ਰੈਫਰੈਂਡਮ 2020 ਖਾਲਿਸਤਾਨ ਦੀ ਮੰਗ ਕਰਦਾ ਕਿ ਨਹੀਂ ਕਰਦਾ, ਰੈਫਰੈਂਡਮ 2020 ਪੰਜਾਬ ਨੂੰ ਹਿੰਦੁਸਤਾਨ ਤੋਂ ਅੱਡ ਕਰਨ ਦੀ ਮੰਗ ਕਰਦਾ ਕਿ ਨਹੀਂ ਕਰਦਾ? ਜੀ ਖਹਿਰਾ ਸਾਹਿਬ ਨੂੰ ਗੱਲ ਤਾਂ ਕੰਪਲੀਟ ਕਰਨ ਦਿਓ। 2020 ਪੰਜਾਬ ਨੂੰ ਹਿੰਦੁਸਤਾਨ ਦੀ ਗੁਲਾਮੀ ਚੋਂ ਨਿਕਲ ਕੇ ਬਿਕਰਮ ਜੀ ਇੰਡੀਆ ਤੋਂ ਵੱਖ ਹੋਣ ਨੂੰ ਗੱਲ ਕਰਦਾ ਕਿ ਨਹੀਂ ਕਰਦਾ? ਯੈਸ ਔਰ ਨੋ? ਖਹਿਰਾ ਸਾਹਿਬ ਬਿਕਰਮ ਜੀ ਲੈਟ ਅਸ ਸੁਖਪਾਲ ਖਹਿਰਾ ਜੀ ਸਪੀਕ। ਮਹਾਰਾਜ ਜੀ ਸਾਹਿਬ ਉਹਨਾ ਤੁਹਾਡਾ ਜਿਹੜਾ ਐਂਟੀ ਨੈਸ਼ਨਲ ਗੱਲਾਂ ਕਰੇ ਉਹ ਸਾਡਾ ਕੋਈ ਸਾਹਿਬ ਨਹੀਂ, ਉਹ ਦੇਸ਼ ਦਰੋਹੀ ਆ ਸਾਡੀ ਅੱਖਾਂ 'ਚ। ਤੁਹਾਡੇ ਲਈ ਸਾਹਿਬ ਉਹਨਾ ਦੇਸ਼ ਦਰੋਹੀ ਬੰਦਾ, ਸਾਡੇ ਲਈ ਨਹੀਂ ਆ ਕੋਈ ਦੇਸ਼ ਦਰੋਹੀ ਸਾਡਾ ਸਾਹਿਬ ਇੱਥੇ। ਹਜ਼ਾਰਾਂ ਕਰੋੜਾਂ ਦੀ ਪ੍ਰੋਪਰਟੀ ਬਣਾ ਲਈ ਆ ਕਰਪਟ ਬੰਦੇ ਨੇ। ਮਾਮਾ ਤੂੰ ਬਣਾ ਕੇ ਗੱਲਾਂ ਚੁੱਕਾ, ਬਹੁਤ ਸਪਸ਼ਟ ਹੋ ਗਿਆ ਗੌਰਵ ਜੀ ਅੱਜ ਬਿਆਨ ਤੋਂ ਕਿ ਇਹ ਰੈਫਰੈਂਡਮ 2020 ਦੇ ਹੱਕ 'ਚ ਨੇ ਤੇ ਇਹ ਉਹਨਾਂ ਤੋਂ ਡਾਲਰ ਖਾ ਕੇ ਆਏ ਆ। ਇਹਨਾਂ ਨੇ ਪਾਕਿਸਤਾਨ ਦਾ ਏਜੰਡਾ ਲੈਣਾ ਹੀ ਲੈਣਾ, ਇਹਨਾਂ ਨੂੰ ਪੰਜਾਬ ਤੋਂ ਹਿੰਦੁਸਤਾਨ ਤੋਂ ਅੱਡ ਕਰਾਉਣਾ ਹੀ ਕਰਾਉਣਾ, ਇਹਨਾਂ ਦਾ ਏਜੰਡਾ ਤੁਹਾਨੂੰ ਸਪਸ਼ਟ ਕਰ ਰਿਹਾ ਤਾਂ ਕੰਡੈਮ ਨਹੀਂ ਕਰ ਰਹੇ। ਪਰਟੀਨੈਂਟ ਕੁਐਸਚਨ ਯੂ ਸੈਡ ਕੇ ਪੁਆਇੰਟਡ ਕੁਐਸਚਨ ਖਹਿਰਾ ਸਾਹਿਬ ਤੁਹਾਨੂੰ ਇੱਕ ਇਹਨਾਂ ਨੂੰ ਪੁੱਛਿਓ ਕਿ ਇਹਨਾਂ ਦੇ ਪਾਪਾ ਜੀ ਨੇ ਖਾਲਿਸਤਾਨ ਦਾ ਝੰਡਾ ਚੜਾਇਆ ਸੀ ਕਿ ਨਹੀਂ ਚੜਾਇਆ ਸੀ, ਖਾਲਿਸਤਾਨ ਦਾ ਰੇਡੀਓ ਚੜਾਇਆ ਸੀ ਕਿ ਨਹੀਂ ਚੜਾਇਆ ਸੀ, ਉਹ ਨਕਸ਼ੇ ਕਦਮ ਤੇ ਲੱਗ ਪਏ ਅੱਜ। ਕੁਐਸਚਨ ਪੁੱਛੋ ਬਿਕਰਮ ਜੀ ਇੱਕ ਮਿੰਟ ਗੱਲ ਸੁਣੋ ਜਸਟ ਹੋਲਡ ਔਨ ਖਹਿਰਾ ਸਾਹਿਬ ਤੁਸੀਂ ਇਹ ਨਾ ਬਾਅਦ 'ਚ ਕਹਿਣਾ ਕਿ ਤੁਸੀਂ ਜਿਵੇਂ ਹੁਣੇ ਇਲਜ਼ਾਮ ਮੇਰੇ 'ਤੇ ਵੀ ਲਾਤਾ ਕਿ ਇਸ ਤਰ੍ਹਾਂ ਮੈਂ ਕਹਿ ਰਿਹਾ ਜਾਂ ਕੰਡਕਟ ਨਹੀਂ ਕਰ ਰਿਹਾ। ਮੈਂ ਸਵਾਲ ਤੁਹਾਡਾ ਪੁੱਛਿਆ, ਬਿਕਰਮ ਜੀ ਦੇਖੋ ਤੁਸੀਂ ਦੋਨੋਂ ਸਾਡੇ ਰਿਸਪੈਕਟਡ ਗੈਸਟ ਹੋ। ਯਾਰ ਇਹਨਾਂ ਦੋਨਾਂ ਨੂੰ ਤੁਸੀਂ ਡਿਬੇਟ ਤੇ ਬੁਲਾ ਲੈਂਦੇ, ਅਲੱਗ ਕਰ ਲੈਂਦੇ, ਇਹਦਾ ਕੋਈ ਫਾਇਦਾ ਹੈਗਾ? ਤੁਸੀਂ ਕਰੋ ਨਾ ਇਹਨਾਂ ਨੂੰ ਇਹ ਕੰਡੈਮ ਕਰਾ ਦਿਓ ਜੀ, ਸਟੂਡੀਓ ਸੱਦੋ ਦੋਨਾਂ ਨੂੰ ਬਿਠਾਓ ਸਾਹਮਣੇ। ਮੈਂ ਹੈਰਾਨ ਆ ਕਿ ਇੱਕ ਬੰਦੇ ਨੂੰ ਜਿਹੜਾ ਇਹ ਗੱਲ ਕਹਿ ਰਿਹਾ ਕਿ ਪੰਜਾਬ ਨੂੰ ਇੰਡੀਅਨ ਸਟੇਟ ਤੋਂ ਵੱਖ ਕਰਨ ਦੀਆਂ ਸਾਜ਼ਿਸ਼ਾਂ ਨੂੰ ਇਹ ਕੰਡੈਮ ਨਹੀਂ ਕਰ ਰਹੇ। ਬੈਂਸ ਸਾਹਿਬ ਤੁਹਾਡੇ ਕੋਲ ਆ ਰਹੇ ਇਸ ਤੋਂ ਬਾਅਦ ਆ ਰਹੇ
ਖਹਿਰਾ ਸਾਹਿਬ ਬੋਥ ਦਾ ਕੁਐਸਚਨਸ ਵਰ ਪੁਆਇੰਟਡ ਸਭ ਤੋਂ ਪਹਿਲੇ ਗੱਲ ਇਹ ਸੀ ਮੇਰਾ ਪੁਆਇੰਟਡ ਕੁਐਸਚਨ ਪੁੱਛਿਆ ਹੀ ਨਹੀਂਗਾ ਤੁਸੀਂ ਸਿਰਫ ਮੈਨੂੰ ਪੁੱਛਿਆ ਬਿਕਰਮ ਦਾ ਪੁਆਇੰਟਡ ਕੁਐਸਚਨ ਯੈਸ ਔਰ ਨੋ ਮੇਰੇ ਵੱਲੋਂ ਪੁੱਛੋ ਮੈਨੂੰ ਯੈਸ ਔਰ ਨੋ ਕਿ ਜੋ ਬਾਦਲ ਨੇ ਸੰਵਿਧਾਨ ਸਾੜਿਆ ਸੀ ਪਾਰਲੀਮੈਂਟ ਦੇ ਸਾਹਮਣੇ ਇਹ ਕੰਡੈਮ ਕਰਦਾ ਯੈਸ ਔਰ ਨੋ ਫੌਜੀਆਂ ਤੋਂ ਬਗਾਵਤ ਕਰਾਈ ਜਾਂ ਇਹ ਕੰਡੈਮ ਕਰਦਾ ਯੈਸ ਔਰ ਨੋ ਉੱਥੇ ਇਸ ਗੱਲ ਨੂੰ ਰਾਈਟ ਟੂ ਸੈਲਫ ਸੈਲਫ ਡਿਟਰਮੀਨੇਸ਼ਨ ਦਾ ਮੈਮੋਰੈਂਡਮ ਦਿੱਤਾ ਬਾਦਲ ਦੇ ਸਾਈਨ ਜੀ ਇਹ ਕੰਡੈਮ ਕਰਦਾ ਯੈਸ ਔਰ ਨੋ ਆਸਕ ਹਿਮ ਥ੍ਰੀ ਪੁਆਇੰਟਡ ਕੁਐਸਚਨ ਫਰੋਮ ਮੀ ਐਂਡ ਦੈਨ ਆਈ ਵਿਲ ਫੀਲ ਕਿ ਯੂ ਹੈਵ ਡਨ ਯੋਰ ਜੌਬ ਫੇਅਰਲੀ ਮਾਈ ਡੀਅਰ ਮਿਸਟਰ ਗੌਰਵ ਆਦਰਣੀ ਬੰਦੇ ਮੇਰੀ ਗੱਲ ਸੁਣ ਲਓ ਤੁਸੀਂ ਗੱਲ ਸੁਣੋ ਸਵੈਦ ਸਾਹਿਬ ਬੈਂਸ ਸਾਹਿਬ ਜਸਤੇਜ ਜੀ ਤੁਹਾਨੂੰ ਪੂਰਾ ਆਪਾਂ ਹੁਣ ਇੱਥੇ ਗੱਲਬਾਤ ਕਰਾਂਗੇ ਚਰਚਾ ਵੀ ਕਰਾਂਗੇ ਜੇ ਤੁਹਾਨੂੰ ਕੋਈ ਪੈਟਰੀਓਟਿਕ ਸਵਾਲ ਪੁੱਛ ਲੈ ਖੈਰਾ ਸਾਹਿਬ ਉਹ ਡਰਦਾ ਨਹੀਂ ਆ ਓਏ ਮਰਜ ਗੌਰਵ ਬਦਲ ਲਈ ਮਰ ਕੇ ਨੂੰ ਤਿਆਰ ਨੇ ਗੌਰਵ ਵਰਗੇ ਲੋਕ ਤੁਸੀਂ ਇਸ ਬਦਲ ਦੇ ਪਿੱਛੇ ਛੁਰਾ ਕੋਈ ਹੈਗੇ ਸਵਾਲ ਕਰ ਰਹੇ ਹੋ ਪਲੇਟਫਾਰਮ ਦੇ ਤੌਰ ਤੇ ਯੂਜ਼ ਕਰ ਰਹੇ ਹਨ ਡਿਬੇਟ ਨਹੀਂ ਹੈਗੀ ਬਟ ਉਸ ਤੋਂ ਪਹਿਲੇ ਜਿਹੜਾ ਮੁੱਦਾ ਸੀਗਾ ਜਿਹੜਾ ਪੁਆਇੰਟ ਸੀਗਾ ਦੈਟ ਵਾਜ ਵਟ ਇਜ਼ ਦ ਨੀਡ ਆਫ ਗਿਵਿੰਗ ਰੈਫਰੈਂਡਮ 2020 ਸਪੋਰਟ ਇਹ ਸਪੋਰਟ ਦੇਣ ਦੀ ਗੱਲ ਅਸੀਂ ਪੁੱਛੀ ਸੀ ਜਿਹੜਾ ਕਿ ਅੱਜ ਦਾ ਪੁਆਇੰਟ ਹੈ ਸਿਰਫ ਉਸਦਾ ਸਵਾਲ ਅਸੀਂ ਕੀਤਾ ਸੀਗਾ ਇਸ ਤੋਂ ਬਾਅਦ ਤੁਹਾਡਾ ਸਵਾਲ ਵੀ ਹੈ You even you asked the question, we have heard that. Mr. Bikram is here and he'll answer that. He will not hear it. You are supposed to ask him because you asked me on his behalf. Bikram ji, what would you say? ਜਿੰਨੇ ਵੀ ਤੁਹਾਡੇ ਸ਼ੋਅ ਤੇ ਬੰਦੇ ਬੈਠੇ ਆ ਰਿਪ੍ਰੈਜੈਂਟ ਕਰ ਰਹੇ ਵੱਖ ਵੱਖ ਪਾਰਟੀ ਨੂੰ ਜਾਂ ਵੱਖ ਵੱਖ ਆਰਗੇਨਾਈਜੇਸ਼ਨਾਂ ਨੂੰ ਵੇਖੋ ਅੱਜ ਟੈਸਟ ਦੀ ਘੜੀ ਆ ਅੱਜ ਦੀ ਨੌਜਵਾਨ ਪੀੜ੍ਹੀ ਔਰ ਲੋਕ ਆਪਾਂ ਨੂੰ ਵੇਖ ਰਹੇ ਆ ਕਿ ਮੈਂ ਸਿੰਪਲ ਸਵਾਲ ਕੀਤਾ ਕਿ ਜਿਹੜੇ ਲੋਕ ਪੰਜਾਬ ਨੂੰ ਹਿੰਦੁਸਤਾਨ ਤੋਂ ਵੱਧ ਵੱਖ ਕਰਨਾ ਚਾਹੁੰਦੇ ਆ ਕਿ ਤੁਸੀਂ ਉਹਨਾਂ ਨੂੰ ਕੰਡੈਮ ਕਰਦੇ ਹੋ ਕਿ ਨਹੀਂ ਕੋਈ ਨੀਡ ਨਾਟ ਗਿਵ ਕੈਰੈਕਟਰ ਸਰਟੀਫਿਕੇਟਸ ਟੂ ਐਨੀਬਾਡੀ ਖੈਰਾ ਸਾਹਿਬ ਨਹੀਂ ਮੈਂ ਤੇ ਤੁਸੀਂ ਸਪੋਰਟ ਕਰ ਰਹੇ ਹੋ ਫਿਰ ਕੈਪਟ ਬੰਦੇ ਤੋਂ ਪਾਸਪੋਰਟ ਇਹਨਾਂ ਨੂੰ ਨਹੀਂ ਕੋਈ ਦੇ ਰਿਹਾ ਹਾਈ ਕੋਰਟ ਚੋਂ ਇਹ ਡਰੱਗ ਅਕਿਊਜ ਨੇ ਇਹ ਕਿਸੇ ਕਚਹਿਰੀ ਚੋਂ ਦੱਸ ਦੇਣ ਜਾਂ ਮਜੀਠੀਆ ਕਿਸੇ ਗੱਲ ਦਾ ਅਕਿਊਜ ਹੈ ਜੋ ਮਰਜ਼ੀ ਕਹਿ ਦੇਣ ਮਗਰ ਪੰਜਾਬ ਨੂੰ ਹਿੰਦੁਸਤਾਨ ਤੋਂ ਵੱਖ ਨਹੀਂ ਹੋਣ ਦੇਵਾਂਗੇ ਮਰ ਜਾਵਾਂਗੇ ਨਹੀਂ ਹੋਣ ਦੇਵਾਂਗੇ ਐਂਡ ਮੈਂ ਕੰਡੈਮ ਕਰਦਾ ਰੈਫਰੈਂਡਮ 2020 ਨੂੰ ਮੈਂ ਕੰਡੈਮ ਕਰਦਾ ਪੰਨੂ ਨੂੰ ਮੈਂ ਕੰਡੈਮ ਕਰਦਾ ਜਿਹੜੇ ISI ਦੇ ਡਾਲਰਾਂ ਤੇ ਖਹਿਰੇ ਵਰਗੇ ਨੱਚ ਰਹੇ ਆ ਮੈਂ ਉਹਨਾਂ ਨੂੰ ਕੰਡੈਮ ਕਰਦਾ ਇਹ ਕੰਡੈਮ ਕਰਦੇ ਖਹਿਰਾ ਸਾਹਿਬ ਸਾਰੇ ਸੂਬੇ ਇਕੱਠੇ ਹੋਣੇ ਚਾਹੀਦੇ ਆ ਇਸ ਦੇ ਵਿੱਚ ਕੋਈ ਵੰਡ ਨਹੀਂ ਹੋਣੀ ਚਾਹੀਦੀ ਦਿਸ ਇਜ਼ ਵਾਟ ਵੀ ਆਰ ਆਲ ਆਰ ਟਾਕਿੰਗ ਅਬਾਊਟ ਦਿਸ ਇਜ਼ ਵਾਟ ਪੰਜਾਬ ਪੁਆਇੰਟ ਇਜ਼ ਆਪਾਂ ਇਹੀ ਗੱਲ ਕਰ ਰਹੇ ਹਾਂ ਬਟ ਦ ਕੁਐਸਚਨ ਕਮਸ ਇਜ਼ ਕਿ ਰੈਫਰੈਂਡਮ 2020 ਇਹ ਕਿੱਥੋਂ ਆ ਗਿਆ ਹੂ ਸਪੋਰਟਸ ਦਿਸ ਗੱਲ ਇਹ ਹੈ ਗੌਰਵ ਜੀ ਮੈਂ ਕੰਡੈਮ ਕੀਤਾ ਇਹ ਕਰਨਗੇ ਇਹਨਾਂ ਦਾ ਵੇਖ ਲਓ ਅਸਲੀ ਚਿਹਰਾ ਮੈਂ ਹਿੰਦੁਸਤਾਨ ਇੱਕ ਰਵੇ ਪੰਜਾਬ ਹਿੰਦੁਸਤਾਨ ਦਾ ਹਿੱਸਾ ਹੈ ਦੇਸ਼ ਦੀ ਅਖੰਡਤਾ ਪ੍ਰਭੁਤਾ ਦੀ ਅਸੀਂ ਸਹੁੰ ਖਾਂਦੇ ਹਾਂ ਤੇ ਇਹ ਲੋਕ ਜਿਹੜੇ ਦੇਸ਼ ਨੂੰ ਵੰਡਣਾ ਚਾਹੁੰਦੇ ਆ ਪੰਜਾਬ ਨੂੰ ਜੰਮੂ ਕਸ਼ਮੀਰ ਨੂੰ ਹਿੰਦੁਸਤਾਨ ਤੋਂ ਅੱਡ ਕਰਨਾ ਚਾਹੁੰਦੇ ਉਹਨਾਂ ਨੂੰ ਇਹ ਕੰਡੈਮ ਨਹੀਂ ਕਰਨਾ ਚਾਹੁੰਦੇ ਇਹ ਅਸਲੀ ਚਿਹਰਾ ਇਹਨਾਂ ਦਾ ਆਪ ਦਾ
ਇਹ ਅਸਲੀ ਚਿਹਰਾ ਕੇਜਰੀਵਾਲ ਦਾ ਜਾਂ ਕੇਜਰੀਵਾਲ ਆਪਦਾ ਐਕਸ਼ਨ ਲਵੇ ਨਹੀਂ ਤਾਂ ਸਪਸ਼ਟ ਹੋ ਜੂ ਕਿ ਆਪਦਾ ਏਜੰਡਾ ਪੰਜਾਬ 'ਚ ਤੇ ਹਿੰਦੁਸਤਾਨ 'ਚ ਕੀ ਬਣਦਾ ਜਾ ਰਿਹਾ ਕਿ ਡਿਵਾਈਡ ਇੰਡੀਆ ਡਿਵਾਈਡ ਐਂਡ ਰੂਲ ਤੇ ਚੱਲ ਪਿਆ ਇਹ ਵੀ ਖਹਿਰਾ ਸਾਹਿਬ ਐਂਡ ਬਿਕਰਮ ਮਜੀਠੀਆ ਜੀ ਤੁਹਾਡੇ ਪੁਆਇੰਟਿਡ ਕੁਐਸਚਨ ਸੀਗੇ ਬਟ ਨਨ ਆਫ ਯੂ ਆਨਸਰਡ ਇਨ ਦੈਟ ਵੇ ਵਿੱਚ ਯੂ ਆਸਕ ਨਾ ਤੁਸੀਂ ਜਿੱਦਾਂ ਦਾ ਪੁੱਛਿਆ ਤੁਸੀਂ ਆਪਸ ਨਹੀਂ ਕੀਤਾ ਬਟ ਸਾਡਾ ਜਿਹੜਾ ਮੁੱਦਾ ਸੀਗਾ ਉਹ ਬੜਾ ਕਲੀਅਰ ਹੈ ਰੈਫਰੈਂਡਮ 2020 ਇਹ ਸਿਆਸੀ ਦਲਾਂ ਦਾ ਇਸਦੇ ਪ੍ਰਤੀ ਕੀ ਰੁੱਖ ਹੈ ਇਸਦੀ ਕੀ ਲੋੜ ਹੈ ਇਹ ਕੀ ਹੈ ਕਿਉਂ ਸਾਡੇ ਪੰਜਾਬ 'ਚ ਵਾਰ ਵਾਰ ਇਹ ਆ ਜਾਂਦਾ ਕਿ ਸਾਡੇ ਪੰਜਾਬ ਨੂੰ ਅੱਡ ਕਰਨ ਦੀ ਗੱਲ ਕਰ ਰਿਹਾ ਅਸੀਂ ਇਸਦੇ ਉੱਪਰ ਗੱਲ ਕਰ ਰਹੇ ਸੀ ਇਸਦੇ ਉੱਪਰ ਚਰਚਾ ਕਰ ਰਹੇ ਸੀਗੇ ਤੁਸੀਂ ਦੋਨੋਂ ਸਾਡੇ ਨਾਲ ਜੁੜੇ ਤੁਹਾਡਾ ਬਹੁਤ ਬਹੁਤ ਧੰਨਵਾਦ ਅਸੀਂ ਚੰਡੀਗੜ੍ਹ ਗੈਸਟ ਕੋਲ ਦੁਬਾਰਾ ਆਉਂਦੇ ਹਾਂ ਪਰ ਲੈ ਰਹੇ ਛੋਟਾ ਜਿਹਾ ਬ੍ਰੇਕ ਵਾਪਿਸ ਆਉਂਦੇ ਚੰਡੀਗੜ੍ਹ ਗੈਸਟ ਛੋਟੇ ਜਿਹੇ ਬ੍ਰੇਕ ਲਈ ਰੁਕਣੇ ਜਲਦ ਹਾਜ਼ਰ ਹੋਣੇ ਹਾਂ